ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਪੰਜਾਬ ਅੱਡਾ 24/7 'ਤੇ। ਮੇਰਾ ਨਾਮ ਹੈ ਗਗਨ ਅਤੇ ਕੈਮਰੇ 'ਚ ਕੁਝ ਪ੍ਰੋਬਲਮ ਆਈ ਹੋਈ ਹੈ ਤਾਂ ਕਰਕੇ ਕੈਮਰਾ ਨਹੀਂ। हुण आई आवाज? हाँ जी हाँ जी हाँ जी, हुण आ रही आवाज? हाँ जी, तो जी शुरू करते हैं क्लास में फिर। हाँ जी शुरू करते हैं बस क्लास, ज़्यादा टाइम वेस्ट नहीं कर रही। हाँ जी, आ लो जी पहला सवाल थोड़े अगे ये रहा भी जमतारा जिला है, जड़ा जमतारा जिला है, सॉरी हाँ जमतारा है, एक केडी स्टेट विच है जिथे हर पिंड विच एक लाइब्रेरी खुल चुकी है। जमतारा एक जिला है जिथे हर पिंड विच एक लाइब्रेरी खुल चुकी है, तो यह केडी स्टेट विच है? छत्तीसगढ़, झारखंड, MP या फिर महाराष्ट्र? छत्तीसगढ़, झारखंड, MP या फिर महाराष्ट्र? दसो दसो छेती छेती। ओ यार कैमरे च पता नहीं की चक्कर होया वा, कैमरा तो चल नहीं रहा, बट कैमरा इग्नोर करो, तुसी पढ़ाई वाल ध्यान दो, आंसर हो जाऊगा झारखंड। बस एक कल परसों आप स्टूडियो तो लेनी है क्लास, बस घर वाला हो गया काम कर जिन्ना करना सीगा, हो गया ठीक, कोई फायदा नहीं करे। चलो अगला, अकॉर्डिंग टू द स्पैशल 301 रिपोर्ट 2022, मैं तुम्हें दस्या सी इहदे अंदर टोटल उन्होंने प्रायोरिटी लिस्ट 7 कंट्रीज रखियां सीगियां, वैसे 27-28 कंट्रीज सी, तां विच कंट्री हैज प्लेस्ड इंडिया, चाइना, रशिया ऑन द, अच्छा US लिखी दिता मैं, सॉरी तां US हो जाऊगा आंसर, मैं पहला ही क्वेश्चन की गलती तो मैं US लिखता, तो आंसर इज USA। चलो अगला, कहता है जी केड़ी कंट्री द लैंडस्केप गार्डन है, सिटी ऑफ बर्ले मार्क्स, जिन्हों यूनेस्को दी वर्ल्ड हेरिटेज दा स्टेटस मिल चुका है। तो जी मिल चुका है स्टेटस, सिटी ऑफ बर्ले मार्क्स नू यूनेस्को दी वर्ल्ड हेरिटेज दा स्टेटस मिलया है। तो जी कित्थे है साइट है जी? बुल्गारिया, पैराग्वे, ब्राजील या फिर अर्जेंटीना? सारे ने गुड मॉर्निंग है, सारे ने सत श्री अकाल। एक बार यार सेशन को लाइक भी करी चलो, अज पता नहीं कैमरे में मेरे चक्कर कुछ पै गया, कैमरा पता नहीं क्यों साथ सपोर्ट नहीं कर रहा मेरा, यह की चक्कर है जो भी मैनू नहीं पता, बट कोई ना ना टेंशन ना लो, तो आंसर इहदा बिल्कुल ठीक हो जाता है, ब्राजील इज द करैक्ट आंसर। चलो अगला, डैश कंजरवेशनिस्ट चारू दत्त मिश्रा, इन्हों विटली गोल्ड अवार्ड मिले, इन्हों दूजी बारी मिल चुका है, इस तो पहला 2005 भी मिले, थोड़ा याद हो जे जिन्होंने कल की क्लास लाई है ओबियसली, तो यह आंसर की हो जाएगा, टाइगर, लाइगर, स्नो लैपर्ड या फिर द ग्रेट इंडियन बस्टर्ड? टाइगर, लाइपर्ड, टाइगर, लाइगर, स्नो लैपर्ड या फिर द ग्रेट इंडियन बस्टर्ड? सुदेश रानी, मैं तो क्लास ही नहीं, मैं तो यूट्यूब से भी क्लास नहीं लगा रहा था, मैं तो बीमार होया हुआ था, थोड़ा मतलब जो थोड़ा नहीं पता दस देना, और बीमार होया हुआ था, यूट्यूब से भी कल तो ही क्लासा शुरू हुई है, तो बहुत ही छेती हूँ रिविजन बैच भी क्लास स्टार्ट कर दूंगे। तो जी ये आंसर हो जाता जी स्नो लैपर्ड, ठीक है स्नो लैपर्ड हो जाएगा द करैक्ट आंसर। अगला, न्यू स्पेस इंडिया लिमिटेड है दस्या जी थोड़ा, जोड़ा इसरो का की है, कमर्शियल आर्म है, इसरो का कमर्शियल आर्म है ये न्यू स्पेस इंडिया लिमिटेड, इन्होंने वन वैब नाल टाइप किया भी सैटेलाइट लॉन्च करने ने, तो NSIL न्यू स्पेस इंडिया लिमिटेड कदों इस्टैबलिश हुआ है? 2014, 17, 2019 या फिर 2021? 2014, 17, 19 या फिर 2021 कदों इस्टैबलिश हुआ है? तो तैयारी होगी एग्जाम की, चल ही रही है यार तैयारी, कितने होंगी है
ਤਿਆਰੀ ਤਾਂ ਕਦੇ ਮੁੱਕਦੀ ਤਾਂ ਹੈ ਨਹੀਂ ਤਿਆਰੀ ਤਾਂ ਆਂਸਰ ਇਹਦਾ ਹੋ ਜਾਂਦਾ 2019 ਠੀਕ ਹੈ 2019 ਚ ਬਣਿਆ ਸੀਗਾ ਇਹ ਨਿਊ ਸਪੇਸ ਇੰਡੀਆ ਲਿਮਿਟਡ ਇਸਰੋ ਦਾ ਜਿਹੜਾ ਕਮਰਸ਼ੀਅਲ ਆਰਮ ਹੈ ਚਲੋ ਅਗਲਾ ਦ ਫਾਰਮਰ ਆਨਰੇਰੀ ਕੌਂਸਲ ਮੈਂਬਰ ਕੌਂਸਲ ਆਫ ਪੈਰੂ ਇਨ ਮੁੰਬਈ ਅਰਦੇਸ਼ੀਰ ਕੇ ਦੁਬਾਸ਼ ਨੂੰ ਇਹਨਾਂ ਨੂੰ ਦਿੱਤਾ ਗਿਆ ਆਰਡਰ ਆਫ ਮੈਰਿਟ ਇਨ ਦਾ ਡਿਪਲੋਮੈਟਿਕ ਸਰਵਿਸ ਆਫ ਕਿਹੜੀ ਕੰਟਰੀ ਕਿਹੜੀ ਕੰਟਰੀ ਦਾ ਫਿਜੀ ਮਾਲਡੀਵਸ ਪੈਰੂ ਬੋਲੀਵੀਆ ਕੈਪੀਟਲ ਆਫ ਸਨੋ ਲੈਪਰਡ ਇਨ ਲਦਾਖ ਹੈ ਕੀ ਲਿਖਤਾ ਮੁਸਾਦ ਵੀਰੇ ਕੈਪੀਟਲ ਕਿੱਦਾਂ ਹੋ ਗਿਆ ਉਹਨਾਂ ਦਾ ਸਟੇਟ ਐਨੀਮਲ ਹੈ ਲਦਾਖ ਤੇ ਹਿਮਾਚਲ ਪ੍ਰਦੇਸ਼ ਦਾ ਵੀ ਸਟੇਟ ਐਨੀਮਲ ਹੈ ਲਦਾਖ ਕਹਿ ਰਿਹਾ ਮੈਂ ਸਨੋ ਲੈਪਰਡ ਤਾਂ ਇਹਦਾ ਅੰਤਰ ਹੋ ਜਾਂਦਾ ਜੀ ਫਿਜੀ ਸੋਰੀ ਪੈਰੂ ਫਿਜੀ ਚ ਤਾਂ ਹੋਸਪਿਟਲ ਖੋਲਿਆ ਸੀ ਨਾ ਮੈਂ ਆਪ ਕਨਫਿਊਜ਼ ਹੋ ਗਿਆ ਫਿਜੀ ਚ ਹੋਸਪਿਟਲ ਖੋਲਿਆ ਸੀ ਹੁਣੇ ਹੁਣੇ ਮੋਦੀ ਜੀ ਨੇ ਇਨੋਗਰੇਟ ਕੀਤਾ ਸੀ ਆਨਲਾਈਨ ਤੇ ਪੇਰੂ ਵਿੱਚ ਇਹ ਪੇਰੂ ਵਾਲਿਆਂ ਨੇ ਇਹ ਆਰਡਰ ਆਫ ਮੈਰਿਟ ਇਨ ਡਿਪਲੋਮੈਟਿਕ ਸਰਵਿਸ ਕਿਹਨੂੰ ਦਿੱਤਾ ਇਹ ਆਰਦੇਸ਼ੀਰ ਬੀ ਕੇ ਦੁਬਾਸ਼ ਜੀ ਨੂੰ ਦਿੱਤਾ ਚਲੋ ਅੰਚਲ ਸਵਾਮੀ ਫਾਰਮਰ ਰਿਟੇਲ ਚੀਫ ਆਫ RBL ਬੈਂਕ ਬਹੁਤ ਇੰਪੋਰਟੈਂਟ ਬੈਂਕ ਹੈ ਇਹਨਾਂ ਨੂੰ ਨਵਾਂ MD CEO ਬਣਾਇਆ ਗਿਆ ਕਿਹੜੇ ਬੈਂਕ ਦਾ ਹਿਮਾਲਿਆਜ਼ ਵਿੰਧਿਆਜ਼ ਅਰਾਵਲੀ ਸ਼ਿਵਾਲਿਕ ਹਿਮਾਲਿਆਜ਼ ਵਿੰਧਿਆਜ਼ ਅਰਾਵਲੀ ਜਾਂ ਫਿਰ ਸ਼ਿਵਾਲਿਕ ਕਿਹੜਾ ਬੈਂਕ ਸੀਗਾ ਬਹੁਤ ਇੰਪੋਰਟੈਂਟ ਹੈਡਕੁਆਟਰਡ ਇਨ ਸਹਾਰਨਪੁਰ ਉੱਤਰ ਪ੍ਰਦੇਸ਼ ਠੀਕ ਹੈ ਉਹਦਾ ਨਵਾਂ MD CEO ਬਣਾਇਆ ਗਿਆ ਅੰਚਲ ਸਵਾਮੀ ਨੂੰ ਤਾਂ ਅੰਚਲ ਸਵਾਮੀ ਕਿਹੜਾ ਬੈਂਕ ਹੈ ਉਹ ਤੈਨੂੰ ਅਟੈਕ ਆ ਗਿਆ ਦੇਖੀ ਜੀ ਨਹੀਂ ਨਹੀਂ ਫਿਜੀ ਫਿਜੀ ਨਹੀਂ ਹੋਈ ਆਂਸਰ ਆਂਸਰ ਹੋ ਜਾਂਦਾ ਜੀ ਸ਼ਿਵਾਲਿਕ ਬਿਲਕੁਲ ਠੀਕ ਆਂਸਰ ਹੋ ਜਾਂਦਾ ਹੈ ਸ਼ਿਵਾਲਿਕ ਚਲੋ ਤਾਂ ਜੀ ਵਿਚ ਸਟੇਟ ਹੈਜ਼ ਬਿਕਮ ਇੰਡੀਆਜ਼ ਫਸਟ ਸਟੇਟ ਟੂ ਡਿਵੈਲਪ ਮਾਈਗ੍ਰੇਸ਼ਨ ਟਰੈਕਿੰਗ ਸਿਸਟਮ ਐਪ ਇਹ ਆਪਾਂ ਕੱਲ੍ਹ ਡਿਸਕਸ ਕੀਤੀ ਸੀ ਜਵਾਕਾਂ ਲਈ ਜਿਹੜੇ ਪ੍ਰੈਗਨੈਂਟ ਵੂਮੈਨ ਨੇ ਲੈਕਟੇਟਿੰਗ ਵੂਮੈਨ ਨੇ ਵੀ ਇਹਨਾਂ ਦੀ ਜਿਹੜੀ ਡਿਵੈਲਪਮੈਂਟ ਵਗੈਰਾ ਕੈਪੀਟਲ ਆਫ ਲੈਪਰਡ ਇਜ਼ ਲਦਾਖ ਕੈਪੀਟਲ ਆਫ ਲੈਪਰਡ ਇਜ਼ ਲਦਾਖ ਪਤਾ ਨਹੀਂ ਕੀ ਲਿਖ ਰਿਹਾ ਵੀਰ ਤੁਮ ਅੱਜ ਕੈਪੀਟਲ ਆਫ ਲੈਪਰਡ ਇਜ਼ ਲਦਾਖ ਐਨੀਵੇ ਤਾਂ ਇਹਦਾ ਅੰਤਰ ਹੋ ਜਾਂਦਾ ਜੀ ਮਹਾਰਾਸ਼ਟਰ ਮਹਾਰਾਸ਼ਟਰ ਇਜ਼ ਦਾ ਕਰੈਕਟ ਆਨਸਰ ਅਗਲਾ ਡੈਸ਼ ਐਂਡ ਗੂਗਲ ਹੈਵ ਇੰਕ ਦਾ MOU ਔਨ ਡਿਜੀਟਲ ਇਕੋਨਮੀ ਫਾਰ ਯੰਗ ਐਂਡ ਵੁਮੈਨ ਆਂਟਰਪ੍ਰਨਰ ਤਾਂ ਜੀ ਯੰਗ ਤੇ ਵੁਮੈਨ ਆਂਟਰਪ੍ਰਨਰਸ ਲਈ ਗੂਗਲ ਨੇ ਕਿਹੜੀ ਸਟੇਟ ਨਾਲ ਟਾਈ ਅਪ ਕੀਤਾ ਹੈ ਮੱਧ ਪ੍ਰਦੇਸ਼ ਮਹਾਰਾਸ਼ਟਰ ਛੱਤੀਸਗੜ੍ਹ ਜਾਂ ਫਿਰ ਤੇਲੰਗਾਨਾ ਸੇਮ ਆਪਸ਼ਨ ਪਿਛਲੇ ਵਾਲੇ ਮੱਧ ਪ੍ਰਦੇਸ਼ ਮਹਾਰਾਸ਼ਟਰ ਛੱਤੀਸਗੜ੍ਹ ਜਾਂ ਫਿਰ ਤੇਲੰਗਾਨਾ ਇੱਕ ਵਾਰੀ ਯਾਰ ਸੈਸ਼ਨ ਨੂੰ ਲਾਈਕ ਕਰੀ ਚੱਲੋ ਬਸ ਇੱਕ ਦੋ ਦਿਨ ਤਾਂ ਹੋਰ ਰਹਿ ਗਿਆ ਕਰੋ ਬਾਕੀ ਆਪਾਂ ਫਿਰ ਸਟੂਡੀਓ ਤੋਂ ਹੀ ਲਿਆ ਕਰਨਾ ਘਰੋਂ ਤਾਂ ਗੱਲ ਬਣਦੀ ਨਹੀਂ ਲੱਦਾਖ ਨੂੰ ਲੈਪਰਡ ਕੈਪੀਟਲ ਬੋਲਦੇ ਆ ਇੱਦਾਂ ਕਹੋ ਨਾ ਕੈਪੀਟਲ ਚਲੋ ਆਂਸਰ ਇਹਦਾ ਹੋ ਜਾਂਦਾ ਜੀ ਤੇਲੰਗਾਨਾ ਇਸ ਦਾ ਕਰੈਕਟ ਆਨਸਰ ਤਾਂ ਡੈਸ਼ ਹੈਜ਼ ਅਪਰੂਵਡ $47 million ਪ੍ਰੋਗਰਾਮ ਫਾਰ ਇੰਡੀਆਜ਼ ਮਿਸ਼ਨ ਕਰਮਯੋਗੀ ਪ੍ਰੋਗਰਾਮ ਕਮਿਸ਼ਨ ਕਰਮਯੋਗੀ ਆਪਾਂ ਕੱਲ੍ਹ ਡਿਸਕਸ ਕੀਤਾ ਜੀ ਮੈਂ ਦੱਸਿਆ ਸੀ ਵੀ ਇੰਡੀਆ ਵਿੱਚ ਜਿਹੜੀ ਸਿਵਲ ਸਰਵਿਸ ਸਰਵੈਂਟਸ ਨੇ ਉਹਨਾਂ ਦੀ ਕੈਪੈਸਿਟੀ ਵਧਾਉਣ ਲਈ ਉਹਨਾਂ ਦਾ ਮਤਲਬ ਕਿ ਹੋਰ ਵਧੀਆ ਉਹਨਾਂ ਵਿੱਚ ਕਰੀਕੁਲਮ ਵਧੀਆ ਤਰੀਕੇ ਨਾਲ ਪਾਉਣ ਲਈ ਤਾਂ ਜੀ $47 million ਦਾ ਪ੍ਰੋਗਰਾਮ ਲਈ ਅਪਰੂਵਲ ਦਿੱਤਾ ਹੈ ਜੀ ਕਿਹੜੇ ਬੈਂਕ ਨੇ ਦਿੱਤਾ ADB ਏਸ਼ੀਅਨ ਡਿਵੈਲਪਮੈਂਟ NDB IMF ਜਾਂ ਫਿਰ ਵਰਲਡ ਬੈਂਕ ADB NDB IMF ਜਾਂ ਫਿਰ ਵਰਲਡ ਬੈਂਕ NDB ਬਤਰਾ ਸਾਹਿਬ ਮਤਲਬ ਤੁਸੀਂ ਇੱਕ ਕੁਛ ਨਾ ਕਰਨਾ ਹੁੰਦਾ ਗਲਤ ਹੈ ਨਾ ਸਭ ਤੋਂ ਪਹਿਲਾਂ ਆਂਸਰ ਕਰੋਗੇ ਗਲਤ ਕਰੋਗੇ ਤਾਂ ਆਂਸਰ ਇਹਦਾ ਹੋ ਜਾਂਦਾ ਜੀ ਵਰਲਡ ਬੈਂਕ ਵਰਲਡ ਬੈਂਕ ਇਸਦਾ ਕਰੈਕਟ ਆਂਸਰ ਇਸ ਵਾਲੇ ਦਾ ਚਲੋ ਤਾਂ ਜੀ ਵਿਲੇਜ ਪੱਲੀ ਹੈ ਇਹ ਬਣ ਚੁੱਕੀ ਹੈ ਇੰਡੀਆ ਦੀ ਪਹਿਲੀ ਕਾਰਬਨ ਨਿਊਟਰਲ ਪੰਚਾਇਤ ਕਾਰਬਨ ਨਿਊਟਰਲ ਪੰਚਾਇਤ ਮੈਂ ਕੱਲ੍ਹ ਡਿਸਕਸ ਕੀਤਾ ਸੀ ਵੀ ਜੇ ਅਸੀਂ 60 MW ਬਿਜਲੀ ਖਰਚ ਰਹੇ ਹਾਂ ਤਾਂ ਅਸੀਂ ਸੋਲਰ ਹੋ ਗਿਆ ਵਿੰਡ ਹੋ ਗਿਆ ਬਾਕੀ ਜਾਂ ਫਿਰ ਕਿਸੇ ਵੀ ਤਰੀਕੇ ਤੋਂ ਅਸੀਂ 60 MW ਬਿਜਲੀ ਬਣਾ ਵੀ ਰਹੇ ਹਾਂ ਤਾਂ ਇਹ ਹੋ ਜਾਂਦਾ ਕੈਂਸਲ ਤਾਂ ਇਹ ਹੋ ਗਿਆ ਨਿਊਟਰਲ ਹੁਣ ਤਾਂ ਦੱਸੋ ਵੀ ਕਿਹੜੀ ਕਿੱਥੇ ਹੈ ਕਿਹੜੀ ਸਟੇਟ ਹੈ UT ਵਿੱਚ ਜੰਮੂ ਲਦਾਖ ਦਿੱਲੀ ਰਾਜਸਥਾਨ ਜੰਮੂ ਲਦਾਖ ਦਿੱਲੀ ਜਾਂ ਫਿਰ ਰਾਜਸਥਾਨ ਆਂਸਰ ਬਿਲਕੁਲ ਠੀਕ ਹੋ ਜਾਂਦਾ ਜੀ ਜੰਮੂ ਐਂਡ ਕਸ਼ਮੀਰ ਇਜ਼ ਦਾ ਕਰੈਕਟ ਆਨਸਰ ਤਾਂ ਜੀ ਹੂ ਹੈਜ਼ ਵਨ ਦਾ ਬਹੁਤ ਇੰਪੋਰਟੈਂਟ ਅਵਾਰਡ ਹੈ UN ਚੈਂਪੀਅਨ ਆਫ ਅਰਥ ਲਾਈਫ ਟਾਈਮ ਅਚੀਵਮੈਂਟ ਅਵਾਰਡ ਮੈਂ ਕੱਲ ਵੀ ਦੱਸਿਆ ਸੀ 5 star ਲਾ ਲਓ ਇਸ ਸਵਾਲ ਤੇ ਤਾਂ ਜੀ UN ਚੈਂਪੀਅਨ ਆਫ ਦਾ ਅਰਥ ਲਾਈਫ ਟਾਈਮ ਅਚੀਵਮੈਂਟ ਅਵਾਰਡ ਕਿਹਨੂੰ ਮਿਲਿਆ ਇਹ ਮੀਆ ਮੋਟਲੀ ਡੇਵਿਡ ਐਟਨਬੋਰੋ ਮਾਰੀਆ ਕੋਲੈਸਨੀਕੋਵਾ ਜਾਂ ਫਿਰ ਮਿਲਾ ਕੁਨੀਸ ਦੱਸੋ ਤਾਂ ਜੀ ਡੇਵਿਡ ਐਟਨਬੋਰੋ ਤੇ ਕਰੈਕਟ ਆਨਸਰ ਤੇ ਭਾਜੀ ਕਿੱਥੋਂ ਬਿਲੋਂਗ ਕਰਦੇ ਨੇ ਭਾਜੀ ਬਿਲੋਂਗ ਕਰਦੇ ਨੇ ਕਿੱਥੋਂ UK ਤੋਂ ਯੂਨਾਈਟਿਡ ਕਿੰਗਡਮ ਤੋਂ ਬਹੁਤ ਹੀ ਇੰਪੋਰਟੈਂਟ ਸਵਾਲ ਚਲੋ ਓਹੋ
ज्यादा तेज हो गया आपा। सीएम भगवंत मान जी ने साडे पंजाब वाले ने जेडे उन्होंने इस किक स्टार्ट किया डायरेक्ट सोइंग ऑफ केड़ी क्रॉप फ्रॉम विलेज सतौर। वो देणगे की 1500 रुपया पर एकड़ देणगे उता बोए दा उन्होंने। जो तुसी इस मेथड तो डायरेक्ट सोइंग वाले मेथड तो तुसी लाओगे थोनू मुआवजा दिता जाऊगा 1500 रुपया पर एकड़। तो दसो मैनू केड़ी क्रॉप की बारे गल हो रही है इतने, वीट शुगर केन कॉटन या फिर पैडी। वीट शुगर केन कॉटन या फिर पैडी केड़ी क्रॉप की गल हो रही है। जी देख लिया तुसी आंसर, मैंने पता सारे ने देख लिया से आंसर। तो आंसर इज करैक्ट, बिल्कुल ठीक हो जाता है, पैडी इज द करैक्ट आंसर। ते द मच अवेटेड स्टेट ऑफ आर्ट सैकेंड सेंटर ऑफ सॉफ्टवेयर टेक्नोलॉजी पार्क ऑफ इंडिया। ये तो पहला पंजाब विच किथे है वो, एक सॉफ्टवेयर टेक्नोलॉजी पार्क ऑफ इंडिया है, एक तो मोहाली विच है, ते हुण दूजा सॉफ्टवेयर टेक्नोलॉजी पार्क ऑफ इंडिया किथे बनन जा रहा है पंजाब विच। लुधियाना, जलंधर, बठिंडा, अमृतसर। लुधियाना, जलंधर, बठिंडा या फिर अमृतसर, किथे है ये दूजा सॉफ्टवेयर टेक्नोलॉजी पार्क ऑफ इंडिया। हाँ जी, सॉफ्टवेयर टेक्नोलॉजी पार्क ऑफ इंडिया चुनना है, चूना चूना ही लिखता किसी ने। एदा आंसर दसो, लुधियाना, जलंधर, बठिंडा, अमृतसर। तो मोहाली तो बात बिल्कुल ठीक है, हुण अमृतसर विच बनन जा रहा है ये। चलो तां जी, हुण अज दे करंट अफेयर, हुण स्टार्ट करन तो पहला एक बार देखो जिन्होंने लाइक नहीं किया एक तो देखो लाइक कर दो सेशन नू। ते कैमरे लिए बहुत बहुत सॉरी, पता नहीं कैमरे नू की चक्कर होया, मैं 2-3 बारी कट के चेक कर लिया। जो तुसी कहंदे सी आवाज नहीं आ रही उदो मैं कैमरा ही कट के बंद चलो तां जी पहला करंट अफेयर अज दा। तां जी इंडिया बनाने जा रही है अपना इंडीजीनियस हाइड्रोजन फ्यूल्ड इलेक्ट्रिक वैसल एट कोचीन शिपयार्ड। हुण कोचीन शिपयार्ड उही है जिन्हां ने नाल मिलके केड़ी बनाई है, हुणे हुणे आईएनएस केड़ी बना रहे हो, केड़ी आईएनएस बना रहे हो, विक्रांत। ठीक है, उही विक्रांत वाले ही हुण बनाने जा रहे इंडिया की पहली इंडीजीनियस हाइड्रोजन फ्यूल्ड इलेक्ट्रिक वैसल। हाइड्रोजन फ्यूल्ड इलेक्ट्रिक वैसल बनाने जा रहे ने, ठीक है, हाइड्रोजन फ्यूल्ड इलेक्ट्रिक वैसल। तेल तूल नहीं, छोटे काम नहीं करने, हुण शुरू करना, कहिंदे वी हाइड्रोजन नाल आपां करना काम शुरू। तां उह शुरू करन जा रहे ने कौन, कोचीन शिपयार्ड वाले करन जा रहे ने। तां इहदे बारे पढ़दे हां दो चार गल्लां। तां इट इज़ अ सेल फ्यूल सेल वे हाइड्रोजन फ्यूल सेल वैसल बेस्ड ऑन। ये थोनू याद करन दी लोड़ नहीं है, इसको याद नहीं करना, बस इन्नी गल याद कर रखनी है कि कौन बनाने जा रहा था, कोचिन शिपयार्ड वाले बनाने जा रहे ने। ये वैसी थोड़ी नॉलेज ली है, कोई लो टेंपरेचर प्रोटोन एक्सचेंज मेम्ब्रेन टेक्नोलॉजी है थोड़े कोई कम दी नहीं है। कॉल्ड फ्यूल सेल इलेक्ट्रिक वैसल 17.5 करोड़ लगूगे, ते 75% ये सरकारी है, 75% इन्हू सरकारी फंड करूगी। ये थोनू याद नहीं करना, ठीक है, याद बस क्वेश्चन मतलब सवाल थोड़े को नहीं आऊगा भी कौन बनाने जा रही है इंडिया की पहली हाइड्रोजन तो चलने वाली फ्यूल वैसल। तो ये हो जाऊगा कोचीन शिपयार्ड, बस इन्ने गल ध्यान रखनी, ठीक है। तो ये कुछ टारगेट है इन्होंने साडे मोदी जी ने रखे भी इंडिया नू कार्बन न्यूट्रल असी कर देना 2070 तक। कार्बन न्यूट्रल वही गल है भी जिन्हें कार्बन एमिशन हो रहे हैं, जिन्हें एसी हो गए, साडी गड्डियां चलदियां ने, जिहड़ा धुआं निकलता था वो तो कार्बन एमिशन होंगे, ग्लोबल वार्मिंग होंगी, क्लाइमेट चेंज हो रहा है। तो मोदी जी का टारगेट है भी 2070 तक असी न्यूट्रल कर देना। न्यूट्रल मतलब समझ रहे हो ना, दोबारा मैंने दसण की लोड़ तो नहीं भी, जे 60 असी खर्च कर रहे हैं तो 60 असी बना भी रहे हैं वधिया तरीके तो, सोलर तो, विंड तो, यह जी तो, ठीक है। फिर जो आईएमओ है, इंटरनेशनल मैरीटाइम ऑर्गेनाइजेशन है, ओबियसली वैसल वूसल है जी, किश्तियां कुश्तियां ये अंडर ही चलूंगी। यदा हैडक्वार्टर कितने, यदा हैडक्वार्टर ध्यान रख लो लंडन विच है, ठीक है। इन्होंने टारगेट रखे 40% बाय 2030 ते 70% बाय 2050। ये दो गल्लां तुसी याद रखियो, ये वाला जरूर याद रखना, दो तीन गल्लां सवाल आ सकता पेपर विच। आईएमओ इंटरनेशनल मैरीटाइम ऑर्गेनाइजेशन, ते इहदा हैडक्वार्टर पैंदा है लंडन च। चलो अगला, तां जी राजस्थान का एक मियां का बाड़ा रेलवे स्टेशन था, इनू रीनेम करता ते नाम करता है महेश नगर हाल्ट। मियां का बाड़ा रेलवे स्टेशन सीगा, इनू रीनेम करता महेश नगर हाल्ट। तां जी काफी टाइम तो इधर के लोगों ने, ऐ नहीं है भी मोदी सरकार दे आने तो बाद ही, नहीं, बहुत टाइम तो लोग कह रहे थे भी तां मियां का बाड़ा ना चेंज करो, ना चेंज करो। तां जी आ करता चेंज, तां जी ये हो गया महेश नगर हाल्ट हो चुका है।
ਤਾਂ ਹੁਣ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਤੁਹਾਨੂੰ ਪਤਾ ਹੀ ਹੋਗਾ ਕਿ ਕਿੰਨੇ ਸਾਰੇ ਰੀਨੇਮ ਹੋਏ ਨੇ, ਯਾਦ ਹੈ ਤੁਹਾਨੂੰ ਕਿੰਨੇ ਸਾਰੇ ਸਟੇਸ਼ਨ ਰੀਨੇਮ ਕਰਤੇ, ਕੋਈ ਏਅਰਪੋਰਟ ਰੀਨੇਮ ਕਰਤਾ, ਕੋਈ ਕੁਛ ਰੀਨੇਮ ਕਰਤਾ, ਸਟੇਡੀਅਮ ਰੀਨੇਮ ਕਰਤੇ, ਤਾਂ ਮਤਲਬ ਕਾਫੀ ਕੁਛ ਰੀਨੇਮ ਹੋ ਚੁੱਕਾ ਹੈ। ਹੁਣ ਉਹ ਤੁਹਾਡੀ ਸਾਰੀ ਪੂਰੇ 1 ਸਾਲ ਦੀ ਰਿਵੀਜ਼ਨ, ਠੀਕ ਹੈ, ਪੂਰੇ 1 ਸਾਲ ਦੀ ਰਿਵੀਜ਼ਨ, ਜਿੰਨੇ ਵੀ ਰੀਨੇਮ ਸੀਗੇ, ਜਿੰਨੇ ਵੀ, ਇੱਕ ਦੋ ਕੋਈ ਰਹਿੰਦਾ ਹੋਵੇ, ਮੈਨੂੰ ਨਹੀਂ ਲੱਗਦਾ ਕੋਈ ਰਹਿੰਦਾ ਹੋਵੇ, ਬਾਕੀ 1 ਸਾਲ ਤੱਕ ਜਿੰਨੇ ਵੀ ਰੀਨੇਮ ਹੋਏ ਇਹ ਰਹੇ ਤੁਹਾਡੇ ਸਾਹਮਣੇ। ਤਾਂ ਜੀ ਹੋਸ਼ੰਗਾਬਾਦ ਇੱਕ ਸ਼ਹਿਰ ਹੈ ਮੱਧ ਪ੍ਰਦੇਸ਼ ਵਿੱਚ, ਉਹਨੂੰ ਰੀਨੇਮ ਕਰਕੇ ਕਰਤਾ ਇਹਨਾਂ ਨੇ ਨਰਮਦਾਪੁਰਮ। ਕੇਵੜੀਆ ਰੇਲਵੇ ਸਟੇਸ਼ਨ ਹੈ ਗੁਜਰਾਤ ਵਿੱਚ, ਉਹਦਾ ਰੀਨੇਮ ਕਰਤਾ ਇਹਨਾਂ ਨੇ ਏਕਤਾ ਨਗਰ ਰੇਲਵੇ ਸਟੇਸ਼ਨ। ਝਾਂਸੀ ਰੇਲਵੇ ਸਟੇਸ਼ਨ ਹੈ, ਉਹਦਾ ਰੀਨੇਮ ਕਰਤਾ ਵੀਰਾਂਗਨਾ ਲਕਸ਼ਮੀ ਬਾਈ ਰੇਲਵੇ ਸਟੇਸ਼ਨ। ਇੱਕ ਜਵਾਹਰ ਲਾਲ ਨਹਿਰੂ ਰੋਡ ਹੈ ਸਿੱਕਿਮ ਵਿੱਚ, ਉਹਨੂੰ ਰੀਨੇਮ ਕਰਤਾ ਕੀ ਨਰਿੰਦਰ ਮੋਦੀ ਮਾਰਗ। ਅਗਰਤਲਾ ਏਅਰਪੋਰਟ ਨੂੰ ਰੀਨੇਮ ਕਰਤਾ ਕਿਹੜਾ, ਮਹਾਰਾਜਾ ਬੀਰ ਬਿਕਰਮ ਏਅਰਪੋਰਟ। ਫਿਰੋਜ਼ ਸ਼ਾਹ ਕੋਟਲਾ ਸਟੇਡੀਅਮ ਨਈ ਦਿੱਲੀ ਵਿੱਚ ਜਿਹੜਾ, ਉਹਨੂੰ ਰੀਨੇਮ ਕਰਤਾ ਕੀ ਅਰੁਣ ਜੇਟਲੀ ਸਟੇਡੀਅਮ। ਪਾਤਾਲ ਪਾਨੀ ਰੇਲਵੇ ਸਟੇਸ਼ਨ ਹੈ ਇੰਦੌਰ ਵਿੱਚ ਹੈ, ਉਹਨੂੰ ਰੀਨੇਮ ਕਰਤਾ ਤਾਂਤਿਆ ਭੀਲ ਰੇਲਵੇ ਸਟੇਸ਼ਨ। ਤਾਂਤਿਆ ਭੀਲ ਕੌਣ ਸੀ, ਉਹਨਾਂ ਨੂੰ ਇੰਡੀਅਨ ਰੋਬਿਨ ਹੁੱਡ ਵੀ ਕਿਹਾ ਜਾਂਦਾ ਹੈ। ਹਬੀਬਗੰਜ ਰੇਲਵੇ ਸਟੇਸ਼ਨ ਹੈ ਭੋਪਾਲ ਵਿੱਚ, ਉਹਨੂੰ ਰੀਨੇਮ ਕਰਤਾ ਰਾਣੀ ਕਮਲਾਪਤੀ ਰੇਲਵੇ ਸਟੇਸ਼ਨ। ਗੋਂਡ ਕੁਈਨ ਹੈ, ਗੋਂਡ ਇੱਕ ਟ੍ਰਾਈਬ ਹੈ ਗੋਂਡ, ਤੁਹਾਨੂੰ ਤੁਸੀਂ ਦੇਖਿਆ ਮੂਵੀ RRR, ਉਹਦੇ ਵਿੱਚ ਵੀ ਗੋਂਡ ਬਾਰੇ ਗੱਲ ਕੀਤੀ ਹੈ। ਤਾਂ ਜੀ ਗੋਂਡ ਦੀ ਰਾਣੀ ਹੈ ਇਹ, ਰਾਣੀ ਸੀ ਇਹ। ਫਿਰ ਹਿਸਾਰ ਦਾ ਏਅਰਪੋਰਟ ਹਰਿਆਣਾ ਵਿੱਚ, ਉਹਨੂੰ ਰੀਨੇਮ ਕਰਤਾ ਮਹਾਰਾਜਾ ਅਗਰਸੇਨ ਏਅਰਪੋਰਟ। ਕਾਕੋਰੀ ਟ੍ਰੇਨ ਕੌਂਸਪੀਰੇਸੀ ਜੇ ਤੁਹਾਨੂੰ ਯਾਦ ਹੋਵੇ 1925 ਹਿਸਟਰੀ ਪੜ੍ਹੀ ਹੋਈ ਹੈ ਤੁਸੀਂ, ਤਾਂ ਉਹਨੂੰ ਰੀਨੇਮ ਕਰੇ ਕਰਤਾ ਕਿ ਕਾਕੋਰੀ ਟ੍ਰੇਨ ਐਕਸ਼ਨ ਕਰਤਾ। ਕਾਕੋਰੀ ਟ੍ਰੇਨ ਕੌਂਸਪੀਰੇਸੀ ਤਾਂ ਗੋਰਿਆਂ ਨੇ ਨਾਂ ਦਿੱਤਾ ਹੋਇਆ ਸੀ, ਬਟ ਹੁਣ ਅਸੀਂ ਹਾਂ ਤਾਂ ਇਹਨੂੰ ਕਰਤਾ ਸੀ ਟ੍ਰੇਨ ਐਕਸ਼ਨ। ਮੰਦੁਆੜੀ ਰੇਲਵੇ ਸਟੇਸ਼ਨ ਹੈ, ਇਹਨੂੰ ਕਰਤਾ ਕਿਹੜਾ, ਬਨਾਰਸ ਰੇਲਵੇ ਸਟੇਸ਼ਨ। ਮੋਹਾਲੀ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ, ਇਹਨੂੰ ਕੀ ਕਰਤਾ ਹੈ, ਬਲਵੀਰ ਸਿੰਘ ਸੀਨੀਅਰ, ਇਹ ਤਾਂ ਚੱਲ ਬਣ ਹੀ ਰਿਹਾ ਹੈ। ਹਾਵੜਾ ਕਾਲਕਾ ਮੇਲ ਬਹੁਤ ਇੰਪੋਰਟੈਂਟ ਹੈ, ਇਹਨੂੰ ਬਣਾਤਾ ਜੀ ਨੇਤਾ ਜੀ ਐਕਸਪ੍ਰੈਸ। ਅਯੋਧਿਆ ਏਅਰਪੋਰਟ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਏਅਰਪੋਰਟ ਕਰਤਾ, ਅਤੇ ਮਿਨਿਸਟਰੀ ਆਫ ਸ਼ਿਪਿੰਗ ਨੂੰ ਕੀ ਕਰਤਾ, ਮਿਨਿਸਟਰੀ ਆਫ ਪੋਰਟ ਸ਼ਿਪਿੰਗ ਐਂਡ ਵਾਟਰਵੇਜ਼। ਅਤੇ ਸਾਡੇ ਮਿਨਿਸਟਰ ਦਾ ਨਾਂ ਕੀ ਹੋ ਜਾਂਦਾ ਇਹਦੇ, ਸਰਬਾਨੰਦ ਸੋਨੋਵਾਲ। ਤਾਂ ਜੀ ਹੁਣ ਇਸ ਨੂੰ ਨਾ ਸਕਰੀਨਸ਼ਾਟ ਲੈ ਲਓ, ਅਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਕਹੂੰਗਾ, ਹੁਣ ਦੇਖੋ ਤੁਹਾਡੇ ਲਈ ਪੂਰੀ ਕੰਪਾਈਲੇਸ਼ਨ ਆ ਗਈ ਹੈ, ਕੋਈ ਨਹੀਂ ਦਿੰਦਾ ਪਿਆ ਤੁਹਾਨੂੰ ਇਹ ਚੀਜ਼ਾਂ। ਤਾਂ ਇੱਕ ਵਾਰ ਇਸ ਗੱਲ 'ਤੇ, ਇੱਕ ਵਾਰ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ, ਸ਼ੇਅਰ ਕਰ ਦਿਓ, ਬਹੁਤ ਹੀ ਇੰਪੋਰਟੈਂਟ ਹੈ। ਪੂਰੇ 1 ਸਾਲ ਤੱਕ ਆਲਮੋਸਟ ਆਲਮੋਸਟ ਇਹੀ ਸਾਰੇ ਕਵਰ ਹੋਏ ਨੇ, ਇਹ ਤੋਂ ਇਲਾਵਾ ਇੱਕ ਅੱਧਾ ਕੋਈ ਛੋਟਾ ਮੋਟਾ ਰਹਿ ਗਿਆ ਹੋਊਗਾ, ਜਿਹੜਾ ਰੀਨੇਮ ਰਹਿ ਗਿਆ ਹੋਊਗਾ, ਬਾਕੀ ਸਾਰੇ ਇਹਦੇ ਵਿੱਚ ਕਵਰ ਹੋ ਚੁੱਕੇ ਨੇ ਤੁਹਾਡੇ। ਠੀਕ ਹੈ, ਚਲੀਏ ਅੱਗੇ, ਲੈ ਲਿਆ ਸਕਰੀਨਸ਼ਾਟ। ਚਲੀਏ ਅੱਗੇ, ਬਹੁਤ ਇੰਪੋਰਟੈਂਟ ਹੈ ਇਹ। ਕੋਈ ਨਹੀਂ, ਕੁਛ ਕਹਿ ਰਹੇ ਨੇ, ਚਲੋ ਅਗਲਾ ਕਰੰਟ ਅਫੇਅਰ। ਤਾਂ ਧਰਮਿੰਦਰ ਪ੍ਰਧਾਨ ਨੇ ਜਿਹੜੇ ਸਾਡੇ ਮਿਨਿਸਟਰ ਆਫ ਐਜੂਕੇਸ਼ਨ ਨੇ, ਇਹਨਾਂ ਨੇ ਲਾਂਚ ਕੀਤਾ ਮੈਂਡੇਟ ਡਾਕੂਮੈਂਟ ਫਾਰ ਨੈਸ਼ਨਲ ਕਰੀਕੁਲਮ ਫਰੇਮਵਰਕ NCERT ਨਾਲ। ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਲੋਗੋ ਲੱਗਿਆ ਹੋਇਆ, ਨਹੀਂ ਪਤਾ ਤੁਹਾਨੂੰ, NCERT ਨਾਲ ਰਲ ਕੇ ਇਹਨਾਂ ਨੇ ਕੀ ਲਾਂਚ ਕੀਤਾ, ਇੱਕ ਨੈਸ਼ਨਲ ਕਰੀਕੁਲਮ ਫਰੇਮਵਰਕ। ਕੀ ਹੈ ਇਹ, ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਰਹੀ ਹੈ ਨਾ 5334, ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਵਿੱਚ ਜਿਹੜੀ ਲਾਂਚ ਕੀਤੀ ਸੀ, ਉਹਦੇ ਲਈ ਇੱਕ ਫਰੇਮਵਰਕ ਕੱਢਿਆ ਇਹਨਾਂ ਨੇ, ਉਹਦੇ ਲਈ ਇੱਕ ਫਰੇਮਵਰਕ ਕੱਢਿਆ ਇਹਨਾਂ ਨੇ, ਜਿਹਦੇ ਵਿੱਚ ਇਹਨਾਂ ਨੂੰ ਦੱਸਣਾ ਵੀ ਕਿੱਦਾਂ ਕਿੱਦਾਂ ਇਹਨੂੰ ਇੰਪਲੀਮੈਂਟ ਕਰਨਾ ਹੈ। ਨੈਸ਼ਨਲ ਐਜੂਕੇਸ਼ਨ ਪਾਲਿਸੀ ਦੱਸਤੀ ਵੀ ਇਹਦੇ ਵਿੱਚ ਇਹ ਸੀਗਾ ਉਹ ਸੀਗਾ ਫਲਾਣਾ ਸੀ ਧਿਮਕਾ ਸੀ, ਬਟ ਹੁਣ ਇਹਨਾਂ ਨੇ ਦੱਸਿਆ ਵੀ ਇਹਨੂੰ ਅਸੀਂ ਇੰਪਲੀਮੈਂਟ ਕਿੱਦਾਂ ਕਰਨਾ। ਤਾਂ ਇਹ ਹੈ ਨੈਸ਼ਨਲ ਕਰੀਕੁਲਮ ਫਰੇਮਵਰਕ। ਤਾਂ ਕੀ ਕਹਿੰਦੇ, ਕਹਿੰਦੇ ਯੂਨੀਅਨ ਮਿਨਿਸਟਰ ਕਹਿੰਦੇ ਵੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਫਿਲੋਸਫੀ ਹੈ ਤੇ ਨੈਸ਼ਨਲ ਕਰੀਕੁਲਮ ਫਰੇਮਵਰਕ ਉਹਦਾ ਪਾਥਵੇ। ਮਤਲਬ ਕਿ ਇੱਕ ਤਾਂ ਇਹ ਤਾਂ ਸੋਚ ਹੋ ਗਈ ਇੱਕ ਨਾ, ਵੀ ਅਸੀਂ ਇੱਦਾਂ ਕਰਨਾ। ਪਹਿਲਾਂ ਹੁੰਦਾ ਕਿ 10+2, ਹੁਣ 10+2 ਦਾ ਕਰਤਾ ਇਹਨਾਂ ਨੇ 5334। ਹੁਣ ਇਹ ਕਿਹਾ ਕਿ ਇਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਇੱਕ ਸੋਚ ਹੈ, ਫਿਲੋਸਫੀ ਹੈ, ਤੇ ਇਹਨੂੰ ਇੰਪਲੀਮੈਂਟ ਕਿੱਦਾਂ ਕਰਨਾ ਹੈ, ਉਹ ਹੋ ਗਿਆ ਇਹਦਾ ਫਰੇਮਵਰਕ, ਇਹਦਾ ਪਾਥਵੇ ਹੋ ਗਿਆ। ਤੇ ਐਂਡ ਦਾ ਮੈਂਡੇਟ ਡਾਕੂਮੈਂਟ ਰਿਲੀਜ ਬਾਏ ਹਿਮ ਇਜ਼ ਦਾ ਕੌਂਸਟੀਟਿਊਸ਼ਨ, ਇਹਨਾਂ ਨੇ ਕੌਂਸਟੀਟਿਊਸ਼ਨ ਕਹਿਤਾ ਇਹਨਾਂ ਨੂੰ, ਟੂ ਚੈਂਪੀਅਨ ਦਾ ਚੇਂਜਿੰਗ ਡਿਮਾਂਡਸ ਆਫ 21st ਸੈਂਚਰੀ। ਇਹ ਯਾਦ ਨਹੀਂ ਕਰਨਾ, ਇਹ ਵਾਲਾ ਪਾਰਟ ਇਹ ਤਾਂ ਬਸ ਤੁਹਾਨੂੰ ਸਮਝਾਉਣ ਲਈ ਹੈ, ਵੀ ਅੱਗੇ ਤੁਸੀਂ ਜਦੋਂ PDF ਵਿੱਚ ਪੜ੍ਹੋ ਤਾਂ ਤੁਹਾਨੂੰ ਸਮਝ ਆ ਜਾਏ। ਕਿਤੇ ਮੈਂ ਫਿਰ ਆਪਣੇ ਆਪ ਤੇ ਮੈਂ ਕਹੀ ਜਾਵਾਂ, ਫਿਰ ਕਹਿਣਾ ਤੁਸੀਂ ਸਰ PDF ਚ ਸਮਝ ਨਹੀਂ ਆਇਆ ਕੁਛ, ਹੈ ਨਾ। ਤਾਂ ਇਹ ਜਿਹੜਾ ਸੀ ਤੁਹਾਨੂੰ ਯਾਦ ਹੋਊਗਾ, ਪਹਿਲਾਂ ਤਾਂ ਇੱਕ ਹੋਰ ਇੱਕ ਨਾਂ ਚੇਂਜ ਵੀ ਸੀ, ਇਹ 2020 ਦਾ, ਮੈਂ ਤਾਂ ਇਹ ਨਹੀਂ ਲਿਖਿਆ, ਮਿਨਿਸਟਰੀ ਆਫ ਹਿਊਮਨ ਰਿਸੋਰਸਿਸ ਹੁੰਦੀ ਸੀ, ਉਹਨੂੰ ਬਣਾਤਾ ਸੀਗਾ ਮਿਨਿਸਟਰੀ ਆਫ ਐਜੂਕੇਸ਼ਨ। ਤੇ ਇਹ ਕਰਤਾ ਸੀ, ਪਹਿਲਾਂ 10+2 ਹੁੰਦਾ ਸੀ, ਫਿਰ ਹੁਣ ਕਰਤਾ ਸੀ 5334। ਯਾਦ ਹੈ ਤੁਹਾਨੂੰ ਨਾ, 5, 6, 7, 8, 9, 10, 11, 12, 13, 14, 15, 6, 4, 10, 5, 15, ਹਾਂ, ਮਤਲਬ ਕਿ 12 ਸਾਲ ਦੀ ਹੋਗੀ ਸਕੂਲ ਐਜੂਕੇਸ਼ਨ, ਤੇ 3 ਸਾਲ ਦੀ ਕਿਹੜੀ ਹੋਗੀ ਤੁਹਾਡੀ, ਸੈਕੰਡਰੀ ਸਕੂਲਿੰਗ।
नहीं वो नहीं है, कुछ और थी। 5 ईयर्स ऑफ फाउंडेशनल, 3 ईयर्स ऑफ प्रेपरेटरी, 12, 13, 14, 15। अच्छा 10+2 मतलब कि एक तो 12वीं होगी, वो तो पहला भी 3 साल लाए इन्होंने, सिरा ही लाया यार। चलो ठीक है, अलर्ट स्ट्रीम्स आ जाऊंगी, डायल्यूटेड बोर्ड हो जाऊंगे। थोनू तुम जितना देख ही दे, यूजीसी ने की कहता कि तुम 2 डिग्री एडवांस कर सकते हो, याद है ना, 2 डिग्री दैट वंस कर सकते। तो ये सब चीजा ने 4 ईयर की बैचलर करती, टू बी प्रेफर्ड, भी प्रेफर किया जाओ। हजे सब कुछ चलिया नहीं है, ये जी भी तुम चीजा देख रहे हो ये हजे इंप्लीमेंट नहीं हुई है। इंप्लीमेंट सिर्फ हजे तक यही हो यूजीसी ने कहा कि तुम 2 डिग्रियां एडवांस कर सकते हो, तो 5-3-3-4 करिकुलम लग चुका है। सर पंजाब महापैक से प्लीज ऑफर दे दो। राजवीर मान पता मेरे हाथ च है नहीं है, एक्चुअली तो कंपनी की पॉलिसियां होंगी है यार, ते पिछले महीने बहुत बार ऑफर देते तो हूँ तो मसाई, हूँ तो देखो 4-5 महीने बाद ही ऑफर आऊगा शायद महापैक से। चलो अगला, ताजी नारायण थातू राणे थोड़े सारे ने सब तो फेवरेट एमएसएमई मिनिस्टर ने जेडे, उन्होंने उद्घाटन किया मंथ लॉन्ग इनिशिएटिव कॉल्ड एंटरप्राइज इंडिया टू प्रमोट एंटरप्रेन्योरशिप कल्चर इन द कंट्री। ता जी 27 अप्रैल में शुरू किया इन्होंने, 27 मई तक चलूगा है, ये डेट याद नहीं करनी, बस यही सवाल आऊगा थोड़े को पेपर के पॉइंट ऑफ व्यू तो भी एंटरप्राइज इंडिया ये कि मिनिस्ट्री ने किया था, ध्यान रखना एमएसएमई मिनिस्ट्री ने किया। एमएसएमई मिनिस्टर कौन ने, थोड़े सारे के फेवरेट ए रहे नारायण थातू राणे जी, थोड़े सारे के फेवरेट मिनिस्टर ने। करना कि इन्होंने अड अड थान से वर्कशॉपा लानी है, इन्होंने 1 महीने में पूरे इंडिया में वर्कशॉपा लानी है, भी कुछ भी किसी ने एंटरप्रेन्योरशिप ले, किसी ने कुछ काम करना हो, कुछ भी हेल्प चाहिए हो तो उसे कर सकते हैं। ठीक है, आ की लिखा देखो, फॉर प्रमोटिंग एंटरप्रेन्योरशिप कल्चर इन इंडिया एंड स्प्रेडिंग अवेयरनेस ऑन इट्स वेरियस स्कीम्स एंड इनिशिएटिव। हुण जदों सरकार जिदा मैं कह सबसिडियां दे रही है, लोगों को पता ही नहीं है सबसिडियां अद्धी अद्धी चीजें तो मिलती है, सबसिडियां लोगों को कुछ पता ही नहीं आइडिया, तो वो सारा थोड़ा दसया जाऊगा कि द्वारा दसया जाऊगा, थोड़ी फेवरेट मिनिस्टर की जी मिनिस्ट्री है एमएसएमई मिनिस्ट्री वो द्वारा। ठीक है चल, तो जी नेटो एक्सरसाइज, नेटो जिन्होंने पता ही है नॉर्थ अटलांटिक ट्रीटी ऑर्गेनाइजेशन, उन्होंने 2 एक्सरसाइजा शुरू की ने, एक डिफेंडर यूरोप 2022 ते दूजी स्विफ्ट रिस्पोंस 2022। की है डिफेंडर यूरोप 2022 ते स्विफ्ट रिस्पोंस 2022, ये बारे पढ़ते हैं। तो स्विफ्ट रिस्पोंस की है एक एनुअल यूएस आर्मी यूरोप ते अफ्रीका दी मल्टी ट्रेनिंग एक्सरसाइज है, ते दूजी डिफेंडर यूरोप है जेडी ये यूएसए दी है, बस नेटो नाल एक एक्सरसाइज होंगी है ये। हुण पिछले 4-5 महीनों में बहुत ज्यादा एक्सरसाइजेज हो चुकी हैं, तो थोड़े पेपर में आने की बहुत ज्यादा संभावना है। मिलिट्री एक्सरसाइजेज की असी एक अड तो वीडियो बनाई हुई है, अपडेटेड वीडियो भी थोड़े को आऊगी, बट अपडेटेड वीडियो में की कुछ आऊगा वो ये मैं थोड़े लिए कंपाइल करके ए लिया है। अपडेटेड वीडियो में की कुछ आऊगा वो रहा ए सब देखो। लॉग्ड शील्ड 2022 एक साइबर एक्सरसाइज है, हुणे हुणे ये एस्टोनिया विच हुई है, ये नेटो ने करवाई सी है। एक नेशनल लेवल पोल्यूशन रिस्पॉन्स एक्सरसाइज सी नेट पोलरेक्स 8, ये इंडियन कोस्ट गार्ड ने करवाई सी, गोवा विच करवाई सी। 9th खंजर एक्सरसाइज सी इंडिया किर्गिस्तान ने विच बकलो हिमाचल प्रदेश विच हुई है। फिर 20th वरुणा एक्सरसाइज हुई है इंडिया ते फ्रांस विच अरेबियन सी विच हुई है। तां देखो ये फिर थोड़े लिए वधिया बहुत कंपाइलेशन आई हुई है, भी ये स्क्रीनशॉट ले लो ते नाल नाल एक बार सेशन में शेयर भी कर दो, बहुत ही जरूरी है ये सारी 2022 दी एक्सरसाइजेज ने। ठीक है, फिर इंडियन ओशन नेवल सिंपोजियम होया, मैरीटाइम एक्सरसाइज सी ये गोवा ते अरेबियन सी विच हुई, अड अड कंट्री दी नेवी आई हुई सी ये विच। फिर वेस्टर्न नेवल कमांड, नेवल कमांड मतलब कि वेस्टर्न नेवल नेवी ने एक्सरसाइज की थी प्रस्थान करके एक ऑफशोर डेवलपमेंट एरिया ऑफ मुंबई कोस्ट, ता मतलब जो वेस्टर्न कोस्ट है उस कोस्ट से इतने ने की है। फिर एक सुरक्षा कवच एक्सरसाइज थी इंडियन आर्मी ते महाराष्ट्र पुलिस ने की है, लल्ला नगर पुणे विच की थी। ठीक है, फिर बरसामा शील्ड 2022 एक्सरसाइज मलेशिया ने कराई है, मलेशिया ने बुलाई सी कंट्रीज केड़ी केड़ी, ऑस्ट्रेलिया न्यूजीलैंड सिंगापुर यूनाइटेड किंगडम, ते पंजवी केड़ी होगी सी मलेशिया। फिर 9th इंडिया सेशल्स, इंडिया ते सेशल्स कंट्री है जी, ਉਹਨਾਂ ਵਿੱਚ ਇੱਕ ਸਾਈਡ ਦਾ ਨਾਂ ਕੀ ਲਮਿੱਤੇ, ਤੇ ਹੋਈ ਕਿੱਥੇ ਸੇਸ਼ਲਸ ਡਿਫੈਂਸ ਅਕੈਡਮੀ ਸੇਸ਼ਲਸ ਵਿੱਚ ਹੋਈ। ਫਿਰ ਇੱਕ ਕੋਲਡ ਰਿਸਪੌਂਸ 2022 ਤੁਸੀਂ ਹੁਣੇ ਹੁਣੇ ਪੜਿਆ, ਇਹ ਨਾਰਵੇ ਵਿੱਚ ਨੇਟੋ ਦੁਆਰਾ, ਤੇ 9th ਇੰਡੀਆ ਸ਼੍ਰੀਲੰਕਾ ਸਲਾਈਨੈਕ ਐਕਸਰਸਾਈਜ਼ ਹੋਈ ਵਾਈਜ਼ੈਗ ਵਿੱਚ। ਤੁਹਾਡੇ ਕੋਲ ਲਈ ਵਧੀਆ ਗੱਲ ਕੀ ਹੋ ਗਈ, ਕਿਰਗਿਸਤਾਨ ਲੈਂਡ ਵੀ 9th ਕੀਤੀ ਅਸੀਂ, ਸੇਸ਼ਲਸ ਨਾਲ ਵੀ 9th ਕੀਤੀ ਅਸੀਂ, ਸ਼੍ਰੀਲੰਕਾ ਨਾਲ ਵੀ 9th ਕੀਤੀ ਅਸੀਂ, ਸਿਰਫ ਫਰਾਂਸ ਹੈ ਜਿਹਦੇ ਨਾਲ ਅਸੀਂ 20th ਕੀਤੀ ਹੈ। ਸਭ ਤੋਂ ਵਧੀਆ ਗੱਲ ਤੁਹਾਡੇ ਲਈ ਇਹ ਹੋ ਗਈ। ਤਾਂ ਜੀ ਸਕਰੀਨਸ਼ਾਟ ਲੈ ਲਓ ਇਹਦਾ,
ਇਹ ਹੁਣ ਜਿਹੜਾ ਅਪਡੇਟਡ ਤੁਹਾਡੇ ਕੋਲ ਆਊਗੀ ਜਿਹੜੀ ਮਿਲੀਟਰੀ ਐਕਸਰਸਾਈਜ਼ ਤੇ ਉਹਦੇ ਵਿੱਚ ਇਹੀ ਸਾਰੀ ਮੈਂ ਕਰਾਉਂਗਾ। ਇਹਨੂੰ ਵਧੀਆ ਤਰੀਕੇ ਨਾਲ ਪੜ੍ਹ ਲਓ, ਯਾਦ ਕਰ ਲਓ, ਤੇ ਜਦੋਂ ਮੇਰੀ ਮੈਂ ਜਦੋਂ ਵੀਡੀਓ ਬਣਾਉਂ ਉਹ ਵਾਲੀ ਕਲਾਸ ਜ਼ਰੂਰ ਲਾਓ, ਲਾਈਵ ਲਾਓ, ਤੇ ਮੇਰੇ ਨਾਲ ਨਾਲ ਉਹਨੂੰ ਰਿਵਾਈਜ਼ ਜ਼ਰੂਰ ਕਰਨਾ ਤੁਸੀਂ, ਠੀਕ ਹੈ? ਉਹਨੂੰ ਨਾਲ ਨਾਲ ਰਿਵਾਈਜ਼ ਜ਼ਰੂਰ ਕਰਨਾ। ਜੁਲਾਈ ਤੱਕ ਤਾਂ ਕਰੰਟ ਫਿਰ ਬਹੁਤ ਹੈ ਨਾਇਬਲੀ, ਬਹੁਤ ਜ਼ਿਆਦਾ ਨੇ, ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਮੇਰੇ ਅਕੋਰਡਿੰਗ ਜੇ ਤੁਸੀਂ ਕਰੋਗੇ ਨਾਇਬਲੀ, ਤੁਸੀਂ ਕਿੰਨੇ ਕਰਨੇ ਨੇ? ਤੁਸੀਂ ਅਕਟੂਬਰ ਟੂ ਅਪ੍ਰੈਲ ਕਰਕੇ ਚੱਲੋਗੇ, ਅਕਟੂਬਰ ਟੂ ਅਪ੍ਰੈਲ ਵੀ ਨਹੀਂ, ਅਕਟੂਬਰ ਟੂ 10th ਆਫ ਮਈ, ਤਾਂ ਇਹ ਹੋ ਗਏ 7 ਮਹੀਨੇ, 7 ਮਹੀਨੇ 10 ਦਿਨ ਹੋ ਗਏ। ਜੇ ਅਕਤੂਬਰ ਤੁਹਾਡਾ ਨਿਬੜ ਜਾਂਦਾ ਫਿਰ ਸਪਟੈਂਬਰ ਦੇ ਸ਼ੁਰੂ ਕਰ ਦੂੰਗੇ, ਤੇ ਜਿੱਦਾਂ ਮੈਂ ਕਿਹਾ ਸੀ ਤੁਹਾਨੂੰ ਵੀ ਆਪਣਾ 10 AM ਵਾਲੀ ਕਲਾਸ, ਮੈਂ ਕਿਹਾ ਸੀ ਵੀ ਯਾਰ ਛੇਤੀ ਤੋਂ ਜ਼ਿਆਦਾ, ਮਤਲਬ ਮੈਂ ਹਮੇਸ਼ਾ ਕਹਿੰਦਾ ਹੁੰਦਾ ਸੀ ਉਹਦੇ ਵਿੱਚ ਬੱਚੇ ਲਾਈਵ ਨਹੀਂ ਆਉਂਦੇ ਸੀ, ਨਾ ਉਹਦੇ ਵਿਊਜ਼ ਆਉਂਦੇ ਸੀ। ਹੁਣ ਕੰਪਨੀ ਦੀ ਪਾਲਿਸੀ ਹੁੰਦੀ ਹੈ, ਕੰਪਨੀ ਨੇ ਇਹੀ ਕਹਿਣਾ ਵੀ ਤੁਹਾਡੇ ਕੋਲ ਜੇ ਲਾਈਵ ਨਹੀਂ ਆ ਰਹੇ, ਵਿਊਜ਼ ਨਹੀਂ ਆਉਣੇ, ਉਸ ਕਲਾਸ ਨੂੰ ਕਰ ਦਿਓ ਤੁਸੀਂ ਬੰਦ, ਤਾਂ ਇਹਨਾਂ ਨੇ ਉਹੀ ਕਰਤਾ ਪੇਪਰ, ਉਹੀ ਕਰਤਾ ਸਾਡੀ ਕਲਾਸ ਬੰਦ। ਤੁਸੀਂ ਦੇਖ ਹੀ ਰਹੇ ਹੋ 10 AM ਤੇ ਹੁਣ ਜਿਹੜੀ ਨੈਬ ਤਹਿਸੀਲਦਾਰ ਦੀ ਰਿਵੀਜ਼ਨ ਕਲਾਸ ਨਹੀਂ ਲੱਗ ਰਹੀ। ਜੇ ਤੁਸੀਂ ਸਾਰੇ ਚਾਹੁੰਦੇ ਹੋ ਵੀ ਨੈਬ ਤਹਿਸੀਲਦਾਰ ਤੇ ਕੋਆਪਰੇਟਿਵ ਇੰਸਪੈਕਟਰ ਲਈ, ਸਿਰਫ ਨੈਬ ਦੀ ਨਹੀਂ ਸੀ, ਉਹ PPSC ਦੀ ਸੀ ਬੇਸਿਕਲੀ, ਜੇ ਤੁਸੀਂ ਚਾਹੁੰਦੇ ਹੋ ਵੀ 10 AM ਦੀ ਨੈਬ ਤਹਿਸੀਲਦਾਰ ਤੇ ਕੋਆਪਰੇਟਿਵ ਇੰਸਪੈਕਟਰ ਦੀ ਕਲਾਸ ਦੁਬਾਰੇ ਤੋਂ ਰਿਵੀਜ਼ਨ ਵਾਲੀ ਕਰੰਟ ਅਫੇਅਰ ਦੀ ਸ਼ੁਰੂ ਹੋ ਜੇ, ਤਾਂ ਥੱਲੇ ਕਮੈਂਟਾਂ ਵਿੱਚ ਜ਼ਰੂਰ ਲਿਖਿਓ, ਥੱਲੇ ਕਮੈਂਟਾਂ ਵਿੱਚ ਜ਼ਰੂਰ ਲਿਖਿਓ, ਤਾਂ ਜੋ ਅਸੀਂ ਨਾ ਕੰਪਨੀ ਵਾਲਿਆਂ ਨੂੰ ਦਿਖਾ ਸਕੀਏ ਵੀ ਦੇਖੋ ਬੱਚੇ ਚਾਹ ਰਹੇ ਨੇ, ਠੀਕ ਹੈ, ਬੱਚੇ ਚਾਹ ਰਹੇ ਨੇ ਤਾਂ ਕਰਕੇ ਕਮੈਂਟਾਂ ਵਿੱਚ, ਠੀਕ ਹੈ, ਕਮੈਂਟਾਂ ਵਿੱਚ ਲਿਖਣਾ, ਲਾਈਵ ਚੈਟ 'ਚ ਨਾ ਲਿਖਣ ਲੱਗ ਜਾਓ, ਮੈਨੂੰ ਦੱਸ ਕੇ ਕੋਈ ਫਾਇਦਾ ਨਹੀਂ ਹੈ, ਕੰਪਨੀ ਨੂੰ ਦੱਸਣਾ ਜ਼ਰੂਰੀ ਹੁੰਦਾ, ਤਾਂ ਉਹ ਦਿਖਦਾ ਕਮੈਂਟਾਂ ਵਿੱਚ, ਤਾਂ ਕਲਾਸ ਖਤਮ ਹੋਣ ਤੋਂ ਬਾਅਦ ਕਮੈਂਟਸ ਵਿੱਚ ਜ਼ਰੂਰ ਲਿਖਿਓ, ਠੀਕ ਹੈ, ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਤਾਂ ਚਲੋ ਹਜੇ ਖਤਮ ਨਹੀਂ ਹੋਇਆ, ਹਜੇ ਮੁੱਕਿਆ ਨਹੀਂ, ਆਹ ਸੁਣੋ ਫਿਰ, ਹੈ ਤਾਂ ਇੱਕ ਕੋਬਰਾ ਵਾਰੀਅਰ 22 ਐਕਸਰਸਾਈਜ਼ ਕਰਨੀ ਸੀ, ਇੰਡੀਆ ਨੇ ਕਰਨੀ ਸੀ, ਮਲਟੀਨੈਸ਼ਨਲ ਐਕਸਰਸਾਈਜ਼ ਸੀ, ਇਹ ਇੰਡੀਆ ਨਹੀਂ ਗਿਆ ਇੱਥੇ, ਇਹ ਹੋਣੀ ਸੀ ਵਾਡਿੰਗਟਨ UK ਵਿੱਚ, ਉੱਤਰਾਖੰਡ ਕਹਿ ਰਿਹਾ, ਯੂਨਾਈਟਿਡ ਕਿੰਗਡਮ ਵਿੱਚ ਹੋਣੀ ਸੀ। ਫਿਰ ਇੰਡੀਆ ਅਤੇ ਜਪਾਨ ਦੇ ਵਿੱਚ ਤੀਜੀ ਧਰਮਾ ਗਾਰਡੀਅਨ ਐਕਸਰਸਾਈਜ਼ ਹੋਈ, ਇਹ ਬੈਲਗਾਵੀ ਕਰਨਾਟਕਾ ਵਿੱਚ ਹੋਈ। ਇੱਕ ਮਿਲਨ ਐਕਸਰਸਾਈਜ਼ ਹੋਈ, ਇਹਦੇ ਵਿੱਚ ਕਾਫੀ ਸਾਰੀ ਕੰਟਰੀਜ਼ ਦੀ ਨੇਵੀਜ਼ ਆਈ ਸੀਗੀ, ਇਹ ਵਾਇਜ਼ੈਗ ਯਾਨੀ ਕਿ ਵਿਸ਼ਾਖਾਪਟਨਮ ਵਿੱਚ ਹੋਈ ਆ। ਫਿਰ ਇੱਕ ਈਸਟਰਨ ਬ੍ਰਿਜ 6 ਏਅਰ ਐਕਸਰਸਾਈਜ਼ ਸੀ, ਇਹ ਇੰਡੀਆ ਓਮਾਨ ਦੇ ਵਿੱਚ ਹੋਈ, ਏਅਰਫੋਰਸ ਸਟੇਸ਼ਨ ਜੋਧਪੁਰ ਵਿੱਚ ਕੀਤੀ ਹੈ, ਜਿੱਥੇ ਕਿ ਜੱਟ ਦੀ ਪੇਸ਼ੀ, ਯਾਦ ਹੈ, ਮਾੜਾ ਮੋਟਾ ਤਾਂ ਯਾਦ ਹੋਣਾ ਇੱਦਾਂ ਹੀ। ਫਿਰ ਬਾਂਗਲਾਦੇਸ਼ ਨੇ ਵੀ ਕੀਤੀ ਹੈ ਕੋਪ ਸਾਊਥ 22 ਏਅਰ ਐਕਸਰਸਾਈਜ਼, US ਨਾਲ ਰਲ ਕੇ ਇਹ ਬਾਂਗਲਾਦੇਸ਼ ਵਿੱਚ ਹੀ ਹੋਈ ਹੈ। ਫਿਰ ਇੱਕ ਮੈਰੀਟਾਈਮ ਐਕਸਰਸਾਈਜ਼ ਹੋਈ ਹੈ ਪਸ਼ਚਿਮ ਲਹਿਰ, ਇਹ ਇੰਡੀਅਨ ਨੇਵੀ, ਏਅਰਫੋਰਸ, ਆਰਮੀ, ਕੋਸਟ ਗਾਰਡ ਇਨ ਸਾਰਿਆਂ ਨੇ ਮਿਲ ਕੇ ਕੀਤੀ ਹੈ, XPL 2022 ਆਫ ਦਾ ਵੈਸਟ ਕੋਸਟ। ਫਿਰ ਚਿਰੂ 2Q22 ਰਸ਼ੀਆ, ਚਾਈਨਾ ਅਤੇ ਇਰਾਨ ਵਿੱਚ ਹੋਈ ਹੈ, ਗਲਫ ਆਫ ਓਮਾਨ ਵਿੱਚ ਕੀਤੀ ਇਹਨਾਂ ਨੇ। ਅਤੇ ਇੱਕ ਸੀ ਡਰੈਗਨ 22 ਐਕਸਰਸਾਈਜ਼ ਸੀਗੀ, ਇਹਦੇ ਵਿੱਚ ਕੁਆਡ ਦੀ 4 ਕੰਟਰੀ ਸੀਗੀਆਂ, ਇੰਡੀਆ, USA, ਆਸਟ੍ਰੇਲੀਆ, ਜਪਾਨ ਅਤੇ ਨਾਲ ਨਾਲ ਕੈਨੇਡਾ ਅਤੇ ਸਾਊਥ ਕੋਰੀਆ। ਇਹ ਗੁਆਮ ਵਿੱਚ ਕੀਤੀ, ਵੈਸਟਰਨ ਪੈਸੀਫਿਕ ਓਸ਼ਨ ਵਿੱਚ ਆਈ। ਹੁਣ ਇਹ ਗੱਲ ਹੈ ਨਾ, ਕਹਿੰਦੇ ਸੀ ਤੁਸੀਂ ਕਰੰਟ ਅਫੇਅਰ ਕਰਾ ਰਹੇ, ਮੈਂ ਕਿਹਾ 8 AM ਕਲਾਸ ਕਰ ਲਾ, ਕਰੰਟ ਅਫੇਅਰ ਨਹੀਂ, ਤੁਹਾਡਾ ਸਟੈਟਿਕ GK ਵੀ ਕਵਰ ਹੋ ਰਿਹਾ, ਤੁਹਾਡੇ ਰੀਸੈਂਟ ਕਰੰਟ ਅਫੇਅਰ ਤਾਂ ਕਵਰ ਹੋ ਹੀ ਰਹੇ, ਤੁਹਾਡਾ ਹਿਸਟਰੀ, ਪੋਲਿਟੀ, ਜੋਗ੍ਰਾਫੀ ਸਭ ਕਵਰ ਹੋ ਜਾਂਦਾ। ਹੁਣ PSPCA ਤੇ ਘਟੀਆ ਸਵਾਲ ਪੁੱਛ ਲਿਆ ਸੀ ਵੀ ਕੁਆਡ ਵਿੱਚ ਕਿਹੜੀ 4 ਕੰਟਰੀਜ਼ ਨੇ, ਤੇ ਮੇਰੇ ਕੋਲ ਜਿਹੜਾ ਪੜ੍ਹਿਆ ਹੋਇਆ ਬੱਚਾ ਉਹਨੇ ਤਾਂ ਕਦੇ ਵੀ ਆਪਣੇ ਸੁਪਨੇ 'ਚ ਵੀ ਇਹ ਗਲਤ ਨਹੀਂ ਕੀਤਾ ਹੋਣਾ ਵੀ ਇੰਡੀਆ, USA, ਆਸਟ੍ਰੇਲੀਆ ਅਤੇ ਜਪਾਨ ਨੇ, ਹੈ ਨਾ, ਆਈ ਹੋਪ। ਬਾਕੀ ਜੇ ਤੁਸੀਂ ਨਹੀਂ ਪੜ੍ਹਿਆ, ਰਿਵੀਜ਼ਨ ਨਹੀਂ ਕੀਤੀ, ਓਬਵੀਅਸਲੀ ਮੇਰੇ ਹੱਥ 'ਚ ਤਾਂ ਹੈ ਨਹੀਂ, ਦੇਖੋ ਮੈਂ ਤਾਂ ਸਾਰਾ ਕਰਾਇਆ ਹੋਇਆ। ਚਲੋ ਅਗਲਾ ਕਰੰਟ ਫਿਰ ਪੜ੍ਹਦੇ, ਤਾਂ ਜੀ ਇੰਡੀਆ ਕੋਲ ਆ ਚੁੱਕੇ ਨੇ ਹੁਣ 100th ਯੂਨੀਕੋਰਨ ਸਟਾਰਟਅਪ ਆ ਚੁੱਕਾ ਹੈ, ਇੱਕ ਨਿਓ ਬੈਂਕ ਹੈ, ਬੈਂਕ ਦਾ ਨਾਂ ਕੀ ਹੈ, ਓਪਨ। ਤੁਹਾਡੇ ਕੋਲੋਂ ਸਵਾਲ ਇਹੀ ਆਊਗਾ ਵੀ ਇੰਡੀਆ ਦਾ 100th ਸਟਾਰਟਅਪ ਕਿਹੜਾ ਹੈ, 100th ਸਟਾਰਟਅਪ ਕਿਹੜਾ ਹੈ, ਓਪਨ ਹੈ, ਤੇ 2022 ਦਾ ਪਹਿਲਾ ਯੂਨੀਕੋਰਨ ਕਿਹੜਾ ਸੀਗਾ ਇੰਡੀਆ ਦਾ, ਉਹ ਸੀਗਾ, ਨਹੀਂ ਮੈਂ ਸਟਾਰਟਅਪ ਕਹਿਤਾ, 100th ਯੂਨੀਕੋਰਨ ਯਾਨੀ ਕਿ $1 billion ਦੀ ਜਿਹੜੀ ਵੈਲਿਊਏਸ਼ਨ ਕ੍ਰੋਸ ਕਰ ਲਈ ਹੈ, ਓਪਨ ਕਰਕੇ ਇੱਕ ਨਿਓ ਬੈਂਕ ਹੈ। ਤਾਂ 2022 ਦਾ ਜਿਹੜਾ ਪਹਿਲਾ ਸਟਾਰਟਅਪ ਸੀਗਾ, ਸੋਰੀ ਯੂਨੀਕੋਰਨ ਸੀਗਾ, ਉਹ ਸੀਗਾ ਹੋਨਾਸਾ ਕੰਜ਼ੂਮਰ, ਜਿਹੜਾ ਕਿਹਦਾ, ਜਿਹੜਾ ਮਾਮਾ ਅਰਥ ਕੰਪਨੀ ਹੈ, ਮਾਮਾ ਅਰਥ ਕਰਕੇ ਕੰਪਨੀ ਹੈ, ਤੇ ਇੱਕ ਡਰਮਾ ਕੋ ਕਰਕੇ ਕੰਪਨੀ ਹੈ, ਉਹਦਾ ਪੇਰੈਂਟ ਹੈ ਇਹ, ਕੌਣ, ਹੋਨਾਸਾ ਕੰਜ਼ੂਮਰ। ਤਾਂ ਇਹ ਬਹੁਤ ਹੀ ਜ਼ਰੂਰੀ ਹੈ, ਇੰਪੋਰਟੈਂਟ ਹੈ। ਬਤਰਾ ਸਾਹਿਬ ਅਜੇ ਯੂਟਿਊਬ ਤੇ ਇੱਕ ਵਾਰ ਕਰਾਉਣ ਦਿਓ ਮੈਨੂੰ ਕਲਾਸ ਨੂੰ, ਫਿਰ ਦੱਸੂਗਾ ਨਾ ਯਾਰ। ਹਾਂ ਪਤਾ ਮੈਨੂੰ ਮਸਾਦ ਵੀਰੇ, ਤਾਂ ਹੀ ਮੈਂ ਐਡ ਕੀਤੀ ਆ ਵੀ ਪੁਰਾਣਾ ਨਾ ਰਿਵਾਈਜ਼ ਹੋ ਜਾਂਦਾ ਨਾਲ ਨਾਲ, ਤਾਂ ਇਹ ਗੱਲਾਂ ਤੁਸੀਂ ਧਿਆਨ ਰੱਖੋਗੇ। ਹੁਨਾਸਾ ਕੰਜ਼ੂਮਰ, ਤੇ ਇੰਡੀਆ ਦਾ ਇਕਲੌਤਾ ਜਿਹੜਾ ਸਪੋਰਟ ਦੀ ਜਿਹੜੀ ਟੀਮ ਹੈ, ਉਹ ਟੀਮ ਹੈ ਚੇਨਈ ਸੁਪਰ ਕਿੰਗ, ਜਿਹੜੀ ਕਿ ਆਪਣੇ ਪੇਰੈਂਟ ਹੈ ਇੰਡੀਆ ਸੀਮੈਂਟ, ਇੰਡੀਆ ਸੀਮੈਂਟ ਤੋਂ ਵੀ ਜ਼ਿਆਦਾ ਵੈਲਿਊਏਸ਼ਨ ਹੈ ਇਹਦੀ, ਚੇਨਈ ਸੁਪਰ ਕਿੰਗ ਦੀ। ਇਹ ਵੀ ਯੂਨੀਕੋਰਨ ਹੈ, ਲੇਕਿਨ ਇਹ ਆਫੀਸ਼ੀਅਲ ਨਹੀਂ ਹੁੰਦਾ, ਇੱਕ ਬਲੈਕ ਮਾਰਕੀਟ ਜੀ ਹੁੰਦੀ ਹੈ, ਉਹਦੇ ਹਿਸਾਬ ਨਾਲ ਹੁੰਦਾ ਹੈ, ਹੈ ਨਾ। ਚਲੋ 100 ਯੂਨੀਕੋਰਨ ਹੋ ਚੁੱਕੇ ਨੇ। ਆਪਾਂ ਦਸੰਬਰ 2021 ਦੀ ਗੱਲ ਕਰੀਏ, ਤਾਂ ਹਰੂਨ ਦੀ ਇੱਕ ਲਿਸਟ ਆਈ ਸੀ,
ਸਾਡੇ ਕੋਲ ਦਸੰਬਰ 2021 ਵਿੱਚ ਇੰਡੀਆ ਵਿੱਚ ਸੀਗੇ ਕਿੰਨੇ? ਇੰਡੀਆ ਸੀਗਾ ਤੀਜੇ ਨੰਬਰ ਤੇ, ਫਸਟ ਤੇ USA ਸੀਗਾ, ਦੂਜੇ ਤੇ ਚਾਈਨਾ ਸੀਗਾ, ਤੀਜੇ ਤੇ ਸੀਗਾ ਇੰਡੀਆ, ਤੇ ਚੌਥੇ ਤੇ UK, ਤੇ ਇੰਡੀਆ ਨੇ UK ਨੂੰ ਡਿਸਪਲੇਸ ਕੀਤਾ ਸੀ ਤੀਜੇ 'ਚ, ਤੇ ਇੰਡੀਆ ਕੋਲ ਸੀਗੇ 54 ਯੂਨੀਕੋਰਨ, ਸਿਰਫ 54 ਯੂਨੀਕੋਰਨ ਸੀਗੇ, ਤੇ ਤੁਸੀਂ ਦੇਖ ਸਕਦੇ ਹੋ ਸਿਰਫ 4 ਮਹੀਨਿਆਂ ਵਿੱਚ ਅਸੀਂ 46 ਯੂਨੀਕੋਰਨ ਜੋੜਤੇ, 4 ਮਹੀਨਿਆਂ ਵਿੱਚ ਅਸੀਂ 46 ਯੂਨੀਕੋਰਨ ਜੋੜਤੇ। ਇਹ ਰਿਪੋਰਟ ਯਾਦ ਨਹੀਂ ਕਰੋਗੇ ਤੁਸੀਂ, ਬਟ ਲੇਕਿਨ ਪੇਪਰ ਵਿੱਚ ਪੁੱਛ ਵੀ ਸਕਦੇ ਹਾਂ, ਤਾਂ ਧਿਆਨ ਰੱਖਣਾ, ਕਿਉਂਕਿ ਆਫੀਸ਼ੀਅਲੀ ਹਜੇ ਕੋਈ ਰੈਂਕਿੰਗ ਨਵੀਂ ਨਹੀਂ ਆਈ ਹੈ। ਇੰਡੀਆ ਕੋਲ 100 ਆ ਚੁੱਕੇ ਨੇ, ਇੰਡੀਆ ਕੋਲ 100 ਆ ਚੁੱਕੇ ਨੇ ਯੂਨੀਕੋਰਨ, ਲੇਕਿਨ ਆਫੀਸ਼ੀਅਲ ਰੈਂਕਿੰਗ ਕੋਈ ਨਹੀਂ ਆਈ ਹੈ। ਆਫੀਸ਼ੀਅਲ ਰੈਂਕਿੰਗ ਇਹੀ ਆਈ ਸੀ, ਕਦੋਂ ਆਈ ਸੀ? ਇਹ ਆਈ ਸੀ ਦਸੰਬਰ 2021 ਵਿੱਚ, ਆਈ ਸੀ ਗਲੋਬਲ ਯੂਨੀਕੋਰਨ ਇੰਡੈਕਸ 2021। ਠੀਕ ਹੈ, ਮਤਲਬ ਤੁਸੀਂ ਦੇਖ ਰਹੇ ਹੋ 2020 ਵਿੱਚ ਅਸੀਂ ਸਿਰਫ 33 ਯੂਨੀਕੋਰਨ ਜੋੜੇ ਸੀ, ਤੇ 4 ਮਹੀਨਿਆਂ ਵਿੱਚ ਅਸੀਂ 46 ਯੂਨੀਕੋਰਨ ਜੋੜ ਚੁੱਕੇ ਹਾਂ। ਠੀਕ ਹੈ, ਬਸ ਧਿਆਨ ਰੱਖਣਾ, ਹੁਰੂਨ ਦੀ ਲਿਸਟ ਆਈ ਸੀ ਦਸੰਬਰ 2021 ਵਿੱਚ ਆਈ ਸੀ, ਪਿਛਲੇ ਮਤਲਬ 4 ਮਹੀਨੇ ਪਹਿਲਾਂ ਹੀ ਆਈ ਸੀ, ਤਾਂ ਫਸਟ ਤੇ USA, ਦੂਜੇ ਤੇ ਚਾਈਨਾ, ਤੀਜੇ ਤੇ ਇੰਡੀਆ, ਤੇ ਚੌਥੇ ਤੇ ਸੀਗਾ UK। ਤੇ ਉਸ ਟਾਈਮ ਕੀ ਰੱਖਿਆ ਵੀ ਇੰਡੀਆ ਦੀ ਸਭ ਤੋਂ ਇੰਪੋਰਟੈਂਟ, ਸਭ ਤੋਂ ਜ਼ਰੂਰੀ, ਸਭ ਤੋਂ ਵੈਲਿਊਏਬਲ ਯੂਨੀਕੋਰਨ ਸੀਗੀ ਬਾਈਜੂਸ। ਕਿੰਨਾ ਸੀ ਉਹਦਾ? $21 ਬਿਲੀਅਨ, $21 ਬਿਲੀਅਨ ਉਹਦੀ ਸੀਗੀ ਵੈਲਿਊਏਸ਼ਨ ਸੀਗੀ। ਠੀਕ ਹੈ, ਚਲੋ ਤਾਂ ਜੀ, ਰੀਅਲ ਮੈਡਰਿਡ ਕਰਕੇ ਟੀਮ ਹੈ ਇੱਕ, ਸਪੇਨ, ਸੋਰੀ ਸਪੇਨ ਸਪੇਨ ਹੀ ਹੈ ਨਾ, ਸਪੇਨ, ਬਾਰਸੀਲੋਨਾ ਵਗੈਰਾ। ਹਾਂ ਤਾਂ ਜੀ, ਸਪੈਨਿਸ਼ ਲੀਗ, ਓਬਵੀਅਸਲੀ ਯਾਰ, ਸਪੈਨਿਸ਼ ਲੀਗ ਲਿਖੀ ਮੈਂ ਵੀ, ਤਾਂ ਰੀਅਲ ਮੈਡਰਿਡ ਕਰਕੇ ਟੀਮ ਹੈ, ਤਾਂ ਇਹਨਾਂ ਨੇ ਆਪਣਾ ਰਿਕਾਰਡ 35th ਸਪੈਨਿਸ਼ ਲੀਗ ਟਾਈਟਲ ਜਿੱਤ ਲਿਆ ਹੈ। 35th, ਤੁਹਾਨੂੰ ਯਾਦ ਹੋਵੇ ਥੋੜੇ ਦਿਨ ਪਹਿਲਾਂ ਮੈਂ ਤੁਹਾਨੂੰ ਦੱਸੇ ਸੀ ਕੁਛ ਟਾਈਟਲ, ਵੀ ਜਿੱਦਾਂ ਇੱਕ ਟਾਈਟਲ ਹੁੰਦਾ ਲੀਗ ਵਨ, ਉਹ ਜਿੱਤਿਆ ਸੀ PSG ਨੂੰ ਜਿੱਤਿਆ ਸੀ, ਫਿਰ ਇੱਕ ਟਾਈਟਲ ਹੁੰਦਾ ਹੈ ਬੁੰਡਸ ਲੀਗਾ, ਉਹ ਜਿੱਤਿਆ ਸੀ ਕਿਹਨੇ? ਬਾਇਰਨ ਮਿਊਨਿਕ ਨੇ ਜਿੱਤਿਆ ਸੀ। ਤਾਂ ਇਹ ਥੋੜੇ ਜਿਹੇ ਕਨਫਿਊਜ਼ਨ ਵਾਲੀ ਚੀਜ਼ਾਂ ਨੇ। ਹਾਂਜੀ ਹਾਂਜੀ, ਵਰਲਡ ਪ੍ਰੈਸ ਫਰੀਡਮ ਰਿਪੋਰਟ ਆ ਗਈ ਯਾਰ, ਮੈਂ ਤਾਂ ਹੀ ਨਹੀਂ ਕਰਾ ਰਿਹਾ, ਮੈਂ ਕਿਹਾ ਸਾਰਿਆਂ ਨੇ ਕਰਤਾ ਲਈ, ਬਟ ਕਰਾਊਂਗਾ, ਟੈਨਸ਼ਨ ਨਾ ਲਓ। ਤਾਂ ਆਹ ਵੇਖੋ, ਤਾਂ ਰੀਅਲ ਮੈਡ੍ਰਿਡ ਨੇ 35th ਸਪੈਨਿਸ਼ ਲੀਗ ਟਾਈਟਲ ਜਿੱਤਿਆ, ਹਰਾਇਆ ਕਿਹਨੂੰ? ਹਰਾਇਆ ਇਹਨਾਂ ਨੇ ਇਸਪੈਨਿਓਲ ਨੂੰ। ਠੀਕ ਹੈ, ਇਸਪੈਨਿਓਲ ਟੀਮ ਨੂੰ ਹਰਾਇਆ ਇਹਨਾਂ ਨੇ। ਹੁਣ ਬਾਕੀ ਜਿਹੜੇ 3-4 ਸੀਗੇ, ਇਹ ਰਹੇ ਤੁਹਾਡੇ ਲਈ, ਤੁਹਾਡੀ ਰਿਵੀਜ਼ਨ ਹੋਊਗੀ। ਤਾਂ ਫੁੱਟਬਾਲ ਲੀਗ ਕਿੱਥੇ? ਜਰਮਨੀ ਦੀ ਲੀਗ ਹੈ, ਉਹਦਾ ਉਹਨੂੰ ਕਿਹਾ ਜਾਂਦਾ ਬੁੰਡਸ ਲੀਗਾ, ਤੇ ਉਹਨੂੰ ਜਿੱਤਿਆ ਕਿਹਨੇ? ਬਾਇਰਨ ਮਿਊਨਿਕ ਨੇ ਜਿੱਤਿਆ। ਹੁਣ ਤੁਹਾਡੇ ਕੋਲ ਆ ਸਟੈਟਿਕ GK 'ਚ ਆ ਜਾਂਦਾ ਵੀ ਬੁੰਡਸ ਲੀਗਾ ਕਿੱਥੇ ਖੇਡਿਆ ਜਾਂਦਾ, ਜਰਮਨੀ 'ਚ ਖੇਡਿਆ ਜਾਂਦਾ, ਤਾਂ ਧਿਆਨ ਰੱਖਣਾ ਫਰਾਂਸ ਦੀ ਇੱਕ ਲੀਗ ਹੈ, ਉਹਨੂੰ ਕਿਹਾ ਜਾਂਦਾ ਲੀਗ ਵਨ, ਤੇ ਉਹ ਜਿੱਤਿਆ ਹੈ ਪੈਰਿਸ ਸੇਂਟ ਜਰਮੇਨ, ਯਾਨੀ ਕਿ PSG ਨੇ ਜਿੱਤਿਆ ਹੈ। ਇਹਦੀ ਫੁੱਲ ਫਾਰਮ ਵੀ ਲਿਖ ਲਓ, ਮੈਨੂੰ ਕਿਤੇ ਪੇਪਰ ਵਿੱਚ ਪੈਰਿਸ ਸੇਂਟ ਹੀ ਲਿਖ ਕੇ ਆ ਜਾਏ, ਤੇ ਤੁਸੀਂ ਕਹੋ ਸਰ ਤੁਸੀਂ ਤਾਂ PSG ਲਿਖਵਾਇਆ ਸੀ, ਮੈਂ ਕਿਹਾ ਇਹੋ ਜਿਹੀ ਗਲਤੀ ਨਹੀਂ ਕਰਨੀ, ਤਾਂ ਪੈਰਿਸ ਸੇਂਟ ਜਰਮੇਨ ਹੋ ਜਾਂਦਾ ਇਹਦਾ ਨਾਂ। ਠੀਕ ਹੈ, ਫਿਰ ਇਟਲੀ ਵਿੱਚ ਖੇਡਿਆ ਜਾਂਦਾ ਹੈ Serie A, ਜਿਹੜਾ ਹਜੇ ਤੱਕ ਖਤਮ ਨਹੀਂ ਹੋਇਆ, ਪਿਛਲੇ ਸਾਲ ਦਾ ਹੀ ਪਤਾ ਹੈ ਇੰਟਰ ਮਿਲਾਂ, ਤਾਂ ਇਹ ਜ਼ਰੂਰੀ ਨਹੀਂ ਹੈ ਤੁਹਾਡੇ ਲਈ। ਤੇ ਸਪੈਨਿਸ਼ ਫੁੱਟਬਾਲ ਲੀਗ ਹੈ, ਇਹ ਰੀਅਲ ਮੈਡ੍ਰਿਡ ਹੈ। ਹਜੇ 2 ਬਚੀਆਂ ਨੇ, ਇੱਕ ਬਚੀ ਹੈ UEFA ਚੈਂਪੀਅਨਸ ਲੀਗ ਬਚੀ ਹੋਈ ਹੈ, ਉਹਦਾ ਹਜੇ ਕੁਝ ਨਹੀਂ ਆਇਆ, ਤੇ ਇੱਕ ਲਾਲ ਲੀਗਾ ਬਚੀ ਹੋਈ ਹੈ, ਉਹਦਾ ਹਜੇ ਕੁਝ ਨਹੀਂ ਆਇਆ, ਤਾਂ ਉਹ ਜਦੋਂ ਆਊਗਾ ਆਪਾਂ ਜ਼ਰੂਰ ਕਰਾ ਦੂੰਗੇ। ਬਾਕੀ ਇਹ ਧਿਆਨ ਰੱਖ ਲਿਓ, ਤੁਹਾਡੇ ਲਈ ਸਟੈਟਿਕ GK ਵਿੱਚ ਬਹੁਤ ਕੰਮ ਆਉਂਗੇ 3 ਚੀਜ਼ਾਂ, ਜਰਮਨੀ, ਫਰਾਂਸ ਤੇ ਇਟਲੀ, ਕਿਉਂਕਿ ਅਲੱਗ ਥਾਂ ਤੇ ਅਲੱਗ ਅਲੱਗ ਨਾਂ। ਠੀਕ ਹੈ, ਚਲੋ। ਹਾਂਜੀ, ਸੱਤਿਆਜੀਤ ਰੇ ਦੀ ਬਰਥ ਐਨੀਵਰਸਰੀ ਹੁੰਦੀ ਹੈ 2 ਮਈ ਨੂੰ ਹੁੰਦੀ ਹੈ, ਤਾਂ ਉਦਣ ਇਹਨਾਂ ਨੇ ਨੈਸ਼ਨਲ ਮਿਊਜ਼ੀਅਮ ਆਫ ਇੰਡੀਅਨ ਸਿਨੇਮਾ ਨੇ ਇੱਕ ਫਿਲਮ ਫੈਸਟੀਵਲ ਹੋਸਟ ਕੀਤਾ ਸੀ, ਇਹ ਵੀ ਲਾ ਗਿਆ ਪਤਾ ਨਹੀਂ ਕਿੱਦਾਂ, ਤਾਂ ਇਹਨਾਂ ਨੇ ਇੱਕ ਫੈਸਟੀਵਲ, ਇੰਡੀਅਨ ਨੈਸ਼ਨਲ ਮਿਊਜ਼ੀਅਮ ਆਫ ਇੰਡੀਅਨ ਸਿਨੇਮਾ ਨੇ ਇੱਕ ਫਿਲਮ ਫੈਸਟੀਵਲ ਹੋਸਟ ਕੀਤਾ ਸੀ, ਤਾਂ ਇਹਦੇ ਬਾਰੇ ਪੜ੍ਹਦੇ ਹਾਂ। ਤਾਂ ਫਿਲਮ ਫੈਸਟੀਵਲ ਆਰਗੇਨਾਈਜ਼ ਕਿਹਨੇ ਕਰਾਇਆ? ਆਹ ਵੇਖੋ, ਨੈਸ਼ਨਲ ਮਿਊਜ਼ੀਅਮ ਆਫ ਇੰਡੀਅਨ ਸਿਨੇਮਾ ਇਨ ਮੁੰਬਈ, ਇਨ ਕੋਲੈਬੋਰੇਸ਼ਨ ਵਿਦ ਨੈਸ਼ਨਲ ਫਿਲਮ ਡਿਵੈਲਪਮੈਂਟ ਕਾਰਪੋਰੇਸ਼ਨ, ਫਿਲਮ ਡਿਵੀਜ਼ਨ, ਨੈਸ਼ਨਲ ਫਿਲਮ ਆਰਕਾਈਵ, ਇਹ ਤੁਹਾਨੂੰ ਯਾਦ ਨਹੀਂ ਕਰਨਾ, ਬਹੁਤ ਜ਼ਿਆਦਾ ਨੇ, ਇਹ ਤੁਹਾਡੇ ਕੋਲ ਨਹੀਂ ਆਊਗਾ। ਇਹੀ ਆਊਗਾ ਵੀ ਨੈਸ਼ਨਲ ਮਿਊਜ਼ੀਅਮ ਆਫ ਇੰਡੀਅਨ ਸਿਨੇਮਾ ਨੇ ਕਿਹਦੇ ਬਰਥਡੇ ਤੇ ਇੱਕ ਫਿਲਮ ਫੈਸਟੀਵਲ ਆਰਗੇਨਾਈਜ਼ ਕੀਤਾ, ਤਾਂ ਧਿਆਨ ਰੱਖਣਾ ਉਹਦਾ ਨਾਂ ਹੈ ਸੱਤਿਆਜੀਤ ਰੇ। ਤੇ ਕਦੋਂ ਕੀਤਾ? ਉਹ ਕੀਤਾ ਜੀ 2 ਮਈ ਨੂੰ, 2nd of May ਨੂੰ ਆਰਗੇਨਾਈਜ਼ ਕੀਤਾ ਸੀ। ਬਸ ਜ਼ਿਆਦਾ ਦੇਖੋ ਯਾਰ, ਅਸੀਂ ਤਾਂ ਪੁਆਇੰਟ ਟੂ ਪੁਆਇੰਟ ਗੱਲਾਂ ਕਰਾਂਗੇ, ਟਾਈਮ ਪਾਸ ਕਰਨ ਦੀ ਕੋਈ ਲੋੜ ਨਹੀਂ, ਸਾਨੂੰ ਵੀ ਨਹੀਂ, ਤੁਹਾਡੀ ਪੇਪਰ ਦੇਣਾ, ਮੈਂ ਵੀ ਪੜ੍ਹਾਉਣਾ ਹੈ। ਚਲੋ, ਚੀਫ ਮਿਨਿਸਟਰ ਆਫ ਛੱਤੀਸਗੜ੍ਹ ਨੇ ਭੁਪੇਸ਼ ਬਘੇਲ, ਇਹਨਾਂ ਨੇ ਲਾਂਚ ਕੀਤੀ ਇੱਕ ਮੁੱਖ ਮੰਤਰੀ ਮਿਤਾਨ ਯੋਜਨਾ। ਇਹ ਬਹੁਤ ਹੀ ਵਧੀਆ ਯੋਜਨਾ ਲੱਗੀ ਮੈਨੂੰ, ਮਤਲਬ ਕਿ ਡੋਰ ਸਟੈਪ ਸਰਵਿਸ ਬਾਰੇ ਗੱਲ ਹੈ। ਆਵੇ ਕਹਿੰਦੇ ਪੀਪਲ ਕੈਨ ਕੰਟੈਕਟ ਦਾ ਮਿਤਾਨ, ਇੱਕ ਨੋਮੀਨੇਟਡ ਇੰਡੀਵਿਜੁਅਲ ਹੋਊਗਾ, 14545 ਨੰਬਰ ਤੇ ਹੋਊਗਾ, ਤੇ ਲੋਕ ਨਾ ਵੀ ਇਹ ਹੋ ਸਕਦਾ ਵੀ ਜੇ ਤੁਸੀਂ ਮੰਨ ਲਓ ਕੋਈ ਸਰਟੀਫਿਕੇਟ ਬਣਾਉਣਾ, ਤੁਸੀਂ ਪੈਨ ਕਾਰਡ ਬਣਾਉਣਾ, ਤੁਸੀਂ ਆਪਣਾ ਲਾਇਸੈਂਸ ਬਣਵਾਉਣਾ, ਤੁਸੀਂ ਆਧਾਰ ਕਾਰਡ ਅਪਡੇਟ ਕਰਵਾਉਣਾ, ਕੁਛ ਵੀ, ਤਾਂ ਤੁਸੀਂ 1 4545 ਇੱਥੇ ਕਾਲ ਕਰੋਗੇ, ਤੇ ਮਿਤਾਨ ਮਤਲਬ ਇੱਕ ਬੰਦਾ ਇਹਨਾਂ ਨੇ ਨੋਮੀਨੇਟ ਕੀਤਾ ਹੈ ਸਰਕਾਰ ਨੇ, ਉਹ ਤੁਹਾਡੇ ਘਰੇ ਆਊਗਾ, ਉਹ ਤੁਹਾਡੇ ਡਾਕੂਮੈਂਟ ਚੈੱਕ ਕਰੂਗਾ, ਉੱਥੇ ਸਕੈਨ ਸਕੂਨ ਕਰੂਗਾ, ਤੇ ਨਾਲ ਨਾਲ ਹੀ ਤੁਹਾਡੇ ਸਰਟੀਫਿਕੇਟ ਵਗੈਰਾ ਜਾਂ ਫਿਰ ਕੁਛ ਤੁਸੀਂ ਤੁਹਾਨੂੰ ਭਾਲਦੇ ਹੋ, ਤੁਸੀਂ ਤੁਹਾਨੂੰ ਨਾਲ ਨਾਲ ਉਹ ਇਸ਼ੂ ਹੋ ਜਾਊਗਾ।
ਤਾਂ ਇਹ ਬਹੁਤ ਵਧੀਆ ਸ਼ੁਰੂ ਕੀਤੀ ਹੈ। ਤਾਂ ਧਿਆਨ ਰੱਖਣਾ ਹੈ ਮਿਤਾਨ ਯੋਜਨਾ ਜਿਹੜੀ ਹੈ ਕਿਹਨੇ ਲਾਂਚ ਕੀਤੀ ਹੈ, ਇਹ ਛੱਤੀਸਗੜ੍ਹ ਵਾਲਿਆਂ ਨੇ ਲਾਂਚ ਕੀਤੀ ਹੈ। ਛੱਤੀਸਗੜ੍ਹ ਵਾਲਿਆਂ ਦਾ ਨਾਂ ਕੀ ਹੈ? ਭੁਪੇਸ਼ ਬਘੇਲ। ਅਗਲਾ ਤਾਂ CBDT ਸੈਂਟਰਲ ਬੋਰਡ ਆਫ ਡਾਇਰੈਕਟ ਟੈਕਸਿਸ, ਇਹਨੇ ਅਪੁਆਇੰਟ ਕੀਤਾ ਚੇਅਰਮੈਨ ਬਣ ਚੁੱਕੀ ਹੈ CBDT ਦੀ, ਕੌਣ? ਸੰਗੀਤਾ ਸਿੰਘ। ਕੌਣ ਬਣ ਚੁੱਕੀ ਹੈ? ਸੰਗੀਤਾ ਸਿੰਘ। ਦੋ ਹੁੰਦੇ ਨੇ, ਇੱਕ ਸੈਂਟਰਲ ਬੋਰਡ ਆਫ ਡਾਇਰੈਕਟ ਟੈਕਸਿਸ, ਇਹ ਹੁੰਦਾ ਸੈਂਟਰਲ ਬਿਊਰੋ ਆਫ ਇਨਡਾਇਰੈਕਟ ਟੈਕਸਿਸ ਐਂਡ ਕਸਟਮਸ। ਠੀਕ ਹੈ, ਇੱਕ ਡਾਇਰੈਕਟ ਟੈਕਸਿਸ ਹੁੰਦੇ ਨੇ, ਇਨਡਾਇਰੈਕਟ ਟੈਕਸਿਸ ਹੁੰਦੇ ਨੇ, ਦੋ ਤਰ੍ਹਾਂ ਦੇ। ਤਾਂ ਡਾਇਰੈਕਟ ਟੈਕਸਿਸ ਦੀ ਚੇਅਰਮੈਨ ਕੌਣ ਬਣ ਚੁੱਕੀ ਹੈ? ਸੰਗੀਤਾ ਸਿੰਘ। ਬਹੁਤ ਇੰਪੋਰਟੈਂਟ ਹੈ, ਧਿਆਨ ਰੱਖ ਲਿਓ। ਤਾਂ ਕਦੋਂ ਬਣਿਆ ਸੀ? 1964 ਵਿੱਚ, ਹੈੱਡਕੁਆਰਟਰ ਓਬਵੀਅਸਲੀ ਨਿਊ ਦਿੱਲੀ ਵਿੱਚ। ਤੇ ਚੇਅਰਮੈਨ ਕੌਣ ਬਣੀ ਹੈ ਤੁਹਾਡੇ ਸਾਹਮਣੇ ਨੇ ਜੀ? ਕੌਣ? ਸੰਗੀਤਾ ਸਿੰਘ ਜੀ ਨੇ। ਇੱਕ ਵਾਰ ਯਾਰ ਸੈਸ਼ਨ ਨੂੰ ਲਾਈਕ ਕਰੀ ਚੱਲੋ ਯਾਰ, ਐਂ ਨਾ ਕਰੋ ਯਾਰ, ਲਾਈਕ ਤਾਂ ਕਰੀ ਚੱਲੋ, ਹੱਦ ਹੋ ਗਈ ਤੁਹਾਡੀ। ਇੱਕ ਤਾਂ ਤੇ ਨਾਲੇ ਟੈਨਸ਼ਨ ਨਾ ਲਓ, ਮੈਨੂੰ ਪਤਾ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ ਪੜ੍ਹਦੇ ਹੋਏ, 2 ਦਿਨ ਦੀ ਗੱਲ ਹੈ, ਉਹ ਤੋਂ ਬਾਅਦ ਆਪਾਂ ਆਫਿਸ 'ਤੇ ਪੜ੍ਹਾਇਆ ਕਰਨਾ, ਸਿਰਾ ਲਾਇਆ ਕਰਨਾ, ਘਰੋਂ ਤਾਂ ਵੈਸੇ ਵੀ ਗੱਲ ਬਣਦੀ ਨਹੀਂ ਯਾਰ। ਚਲੋ, HDFC ਲਾਈਫ ਨੇ ਜੁਆਇਨ ਕੀਤਾ UN ਐਜ਼ ਅ ਸਿਗਨੇਟਰੀ। ਤਾਂ ਕਾਹਦੀ ਸਿਗਨੇਟਰੀ ਹੈ ਇਹ ਹੁਣ ਪੜ੍ਹਨਾ ਸਾਡੇ ਲਈ ਜ਼ਰੂਰੀ ਹੈ। HDFC ਲਾਈਫ ਇੰਸ਼ੋਰੈਂਸ ਵਾਲੇ ਸਰ ਉਠਾ ਕੇ ਜੀਓ ਵਾਲੇ ਨੇ। ਤਾਂ ਇਹਨਾਂ ਨੇ ਲਾਂਚ ਜੁਆਇਨ ਕੀਤਾ UN ਬੈਕਡ ਪ੍ਰਿੰਸੀਪਲਸ ਫਾਰ ਰਿਸਪੋਂਸੀਬਲ ਇਨਵੈਸਟਮੈਂਟ, ਡੈਮੋਸਟ੍ਰੇਟਿੰਗ ਇਟਸ ਕਮਿਟਮੈਂਟ ਟੂ ਲੌਂਗ ਟਰਮ ਵੈਲਿਊ ਕ੍ਰੀਏਸ਼ਨ ਐਂਡ ਸਸਟੇਨੇਬਲ ਗਰੋਥ। ਤਾਂ UN ਨੇ ਬੈਕ ਕੀਤੇ ਨੇ ਕੁਝ ਜਿਹਨੂੰ ਕਿਹਾ ਜਾਂਦਾ PRI, ਯਾਨੀ ਕਿ ਰਿਸਪੋਂਸੀਬਲ ਪ੍ਰਿੰਸੀਪਲ ਫਾਰ ਰਿਸਪੋਂਸੀਬਲ ਇਨਵੈਸਟਮੈਂਟ। ਵੀ ਲੋਕ ਜਿਹੜੇ ਨੇ, ਤੁਸੀਂ ਹੋ, ਅਸੀਂ ਹੋ, ਸਾਡੇ ਵਰਗੇ, ਵੀ ਚੱਜ ਦੀ ਤਰ੍ਹਾਂ ਇਨਵੈਸਟ ਕਰਨ, ਵੀ ਉਹ ਗੋਲੀਬਾਜ਼ੀ ਨਾ ਕਰਨ, ਵੀ ਚੱਜ ਨਾਲ ਇਨਵੈਸਟ ਕਰਨ ਲਈ। ਤਾਂ HDFC ਲਾਈਫ ਨੂੰ ਉਹਨਾਂ ਨੇ ਪ੍ਰਿੰਸੀਪਲਸ ਫਾਰ ਰਿਸਪੋਂਸੀਬਲ ਇਨਵੈਸਟਮੈਂਟ ਵਿੱਚ HDFC ਲਾਈਫ ਨੇ ਜੁਆਇਨ ਕਰ ਲਿਆ ਹੈ। ਕੀ ਹੈ ਇਹ? ਆਹ ਵੇਖੋ, PRI ਕੀ ਹੈ? PRI ਯਾਨੀ ਕਿ ਪ੍ਰਿੰਸੀਪਲ ਫਾਰ ਰਿਸਪੋਂਸੀਬਲ ਇਨਵੈਸਟਮੈਂਟ, ਇਹਨੂੰ ਫਾਊਂਡ ਕੀਤਾ ਗਿਆ ਸੀਗਾ 2005 ਵਿੱਚ ਬਾਏ ਦਾ ਯੂਨਾਈਟਿਡ ਨੇਸ਼ਨ ਸੈਕਰੇਟਰੀ ਸੀਗੇ ਉਸ ਟਾਈਮ। ਤੇ ਇਟ ਇਜ਼ ਅ ਗਰੁੱਪ ਆਫ ਵਰਲਡ ਦੇ ਲਾਰਜੈਸਟ ਇੰਸਟੀਟਿਊਸ਼ਨਲ ਇਨਵੈਸਟਰ ਇਨਵੈਸਟਰ ਵਰਲਡ ਦਾ ਲੀਡਿੰਗ ਪ੍ਰੋਪੋਨੈਂਟ ਆਫ ਰਿਸਪੋਂਸੀਬਲ ਇਨਵੈਸਟਮੈਂਟ। ਮਤਲਬ ਕਿ ਇਹਨਾਂ ਨੂੰ ਸਰਕਾਰ, UN ਵੀ ਕਹਿੰਦਾ ਵੀ ਤੁਸੀਂ ਯਾਰ ਵਧੀਆ ਤਰੀਕੇ ਨਾਲ ਲੋਕਾਂ ਦੀ ਇਨਵੈਸਟਮੈਂਟ ਕਰਾਓ, ਇਹ ਗੱਲ ਇਹਦੇ ਵਿੱਚ ਦੱਸੀ ਗਈ ਹੈ। ਚਲੋ, ਤਾਂ ਇਹਦੇ ਬਾਰੇ ਕੋਈ ਪੜ੍ਹਨ ਦੀ ਲੋੜ ਨਹੀਂ ਹੈ, ਕਦੋਂ ਫਾਊਂਡ ਹੋਇਆ ਸੀ ਕਿ ਸਾਡੇ ਕੋਈ ਉਹਦਾ ਉਹਨਾਂ ਕੰਮ ਦਾ ਆਊਗਾ ਨਹੀਂ ਪੇਪਰ ਵਿੱਚ, ਉਹ ਸਾਰੇ ਯੂਜਲੈਸ ਨੇ ਗੱਲਾਂ। ਮੈਂ ਪਹਿਲਾਂ ਕਰਾ ਦਿੰਦਾ ਹੁੰਦਾ ਸੀ, ਬਟ ਮੈਂ ਫਿਰ ਉਹੀ ਪੇਪਰ ਵਗੈਰਾ ਮੈਂ ਐਨਾਲਾਈਜ਼ ਕੀਤੇ। ਇਹ ਸਾਰੀ ਜਿਹੜੀ ਗੱਲਾਂ ਨੇ ਨਾ, ਵੀ ਜਿੱਦਾਂ ਤੁਸੀਂ ਹਰ ਕੰਪਨੀ ਆ ਗਈ, ਉਹਦਾ ਮੈਂ HDFC ਲਾਈਫ ਬਾਰੇ ਮੈਂ ਦੱਸ ਦੂੰਗਾ, ਉਹਦਾ CEO ਕੌਣ ਹੈ, ਇਹ ਹੈ, ਉਹ ਹੈ, ਫਲਾਣਾ, ਉਹ ਕੁਐਸਚਨ ਸਾਡੇ ਲਈ ਬਣ ਜਾਂਦੇ ਨੇ। ਤੇ ਵਿਰਲਾ ਹੀ ਹੁੰਦਾ ਕੋਈ ਪਾ ਦਿੰਦਾ, ਬਟ ਵੈਸੇ ਕੋਈ ਯੂਜਲੈਸ ਹੈ ਸਾਡੇ ਲਈ। ਜੇ ਇਹਦੇ ਵਿੱਚੋਂ ਦੇਖੋ ਯਾਰ, ਹੁਣ 50 ਕੰਪਨੀ ਨੇ, ਪ੍ਰਾਈਵੇਟ ਕੰਪਨੀਆਂ ਨੇ, ਸਰਕਾਰੀ ਕੰਪਨੀਆਂ ਓਬਵੀਅਸਲੀ ਕਰਨੀ ਪੈਂਦੀ, ਤਾਂ ਹੀ ਮੈਂ ਤੁਹਾਨੂੰ ਵਿੱਚ CBDT ਬਾਰੇ ਦੱਸਿਆ 1964। ਹੁਣ ਜਿੱਦਾਂ ਇਹ ਪ੍ਰਾਈਵੇਟ ਕੰਪਨੀ ਹੋ ਗਈ, ਇਹਦੇ CEO ਹੋ ਗਏ, ਇਹਦਾ ਹੈੱਡਕੁਆਰਟਰ ਹੋ ਗਿਆ, ਕਦੋਂ ਫਾਊਂਡ ਹੋਈ ਸੀ ਸਾਡੇ ਲਈ ਉਹਨਾਂ ਜ਼ਰੂਰੀ ਨਹੀਂ ਹੋਊਗਾ, ਕੁਐਸਚਨ ਬਣ ਜੂਗਾ। ਤੇ ਹਾਂ, ਇਹ ਨਹੀਂ ਕਹਿ ਰਿਹਾ ਆਊਗਾ ਨਹੀਂ, ਬਟ 50 ਪੇਪਰਾਂ ਵਿੱਚੋਂ ਕਿਸੇ ਇੱਕ ਪੇਪਰ ਵਿੱਚ ਇਹੋ ਜਿਹਾ ਕੁਐਸਚਨ ਆਊਗਾ ਵੀ HDFC ਇਹ ਵਾਲਾ HDFC ਲਾਈਫ ਕਦੋਂ ਫਾਊਂਡ ਹੋਈ ਸੀ। ਤਾਂ ਸਾਡੇ ਲਈ ਯੂਜ਼ਲੈਸ ਹੈ ਇਹ, ਤੇ ਆਪਾਂ ਇਹ ਕਰਨਾ ਬੰਦ ਕਰਤਾ। ਤਾਂ ਜੀ, ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ, ਇਹਨਾਂ ਨੇ ਉਦਘਾਟਨ ਕੀਤਾ ਇੰਡੀਆ ਦਾ ਪਹਿਲਾ ਐਥਨੋਲ ਪਲਾਂਟ ਇਨ ਪੂਰਨੀਆ ਬਿਹਾਰ। ਪੂਰਨੀਆ ਬਿਹਾਰ ਵਿੱਚ ਐਥਨੋਲ ਪਲਾਂਟ, ਇੰਡੀਆ ਦਾ ਪਹਿਲਾ ਐਥਨੋਲ ਪਲਾਂਟ, ਇਹਦਾ ਇਹਨਾਂ ਨੇ ਕੀ ਕੀਤਾ? ਉਦਘਾਟਨ ਕੀਤਾ। ਕਿਹਨਾਂ ਨੇ? ਨਿਤੀਸ਼ ਕੁਮਾਰ ਜੀ ਨੇ ਬਿਹਾਰ ਵਿੱਚ ਕੀਤਾ। ਇਹਦੇ ਬਾਰੇ ਪੜ੍ਹ ਲੈਂਦੇ ਹਾਂ। ਤਾਂ ਪਲਾਂਟ ਕਿਹਨੇ ਬਣਾਇਆ ਹੈ? ਈਸਟਰਨ ਇੰਡੀਆ ਬਾਇਓਫਿਊਲ ਪ੍ਰਾਈਵੇਟ ਲਿਮਿਟਿਡ ਨੇ ਬਣਾਇਆ। ਈਸਟਰਨ ਇੰਡੀਆ ਬਾਇਓਫਿਊਲ ਪ੍ਰਾਈਵੇਟ ਲਿਮਿਟਿਡ ਵਾਲਿਆਂ ਨੇ ਬਣਾਇਆ ਹੈ। 105 ਕਰੋੜ ਦੀ ਲਾਗਤ ਲੱਗੀ ਹੈ। ਬਿਹਾਰ ਇਹ ਤੋਂ ਪਹਿਲਾਂ ਆ ਚੁੱਕਾ ਸੀ ਇਥਨੋਲ ਪ੍ਰੋਡਕਸ਼ਨ ਪਾਲਿਸੀ ਲਈ ਲੈ ਕੇ ਪਿਛਲੇ ਸਾਲ ਦੇ ਫਸਟ ਹਾਫ ਆਫ 2021। ਤੇ ਇੰਡੀਆ ਦਾ ਪਹਿਲਾ ਗ੍ਰੇਨ ਬੇਸਡ ਐਥਨੋਲ ਪਲਾਂਟ ਹੈ। ਤੁਹਾਨੂੰ ਪਤਾ ਹੋਗਾ ਵੀ ਸਰਕਾਰ ਵੀ ਕਹਿ ਰਹੀ ਹੈ ਵੀ ਪੈਟਰੋਲ ਡੀਜ਼ਲ ਵਿੱਚ ਐਥਨੋਲ ਬਲੈਂਡਿੰਗ ਸ਼ੁਰੂ ਕਰੋ, ਐਥਨੋਲ ਮਿਕਸ ਕਰਨਾ ਸ਼ੁਰੂ ਕਰੋ। ਵੀ ਉਹ ਤੋਂ ਕੀ ਹੁੰਦਾ, ਉਹ ਤੋਂ ਐਮਿਸ਼ਨ, ਉਹ ਤੋਂ ਜਿਹੜਾ ਪੋਲਿਊਸ਼ਨ ਹੁੰਦਾ ਉਹ ਘੱਟ ਹੁੰਦਾ ਹੈ। ਤਾਂ ਉਹਦੇ ਲਈ ਹੀ ਬਸ ਚੱਲਿਆ ਅੱਜ ਕੱਲ੍ਹ ਕੰਮ ਕਾਰ ਸਾਰਾ। ਤਾਂ ਇਹ ਹੈ ਜੀ ਕੰਟਰੀ ਦਾ ਪਹਿਲਾ ਗ੍ਰੇਨ ਬੇਸਡ ਐਥਨੋਲ ਪਲਾਂਟ। ਕਿੱਥੇ? ਕੀ ਨਾਂ ਹੈ ਥਾਂ ਦਾ? ਪੂਰਨੀਆ। ਪੂਰਨੀਆ ਬਿਹਾਰ ਵਿੱਚ। ਠੀਕ ਹੈ, ਚਲ। ਤਾਂ ਜੀ, ਹਰਿਆਣਾ ਸਰਕਾਰ ਕਹਿੰਦੀ ਹੈ ਵੀ ਜਿਹੜਾ ਨੀਰਜ ਚੋਪੜਾ ਦਾ ਕਹਿੰਦਾ ਹੋਮ ਟਾਊਨ ਹੈ, ਖਾਂਡੜਾ ਵਿਲੇਜ ਹੈ, ਪਾਨੀਪਤ ਵਿੱਚ ਪੈਂਦਾ, ਖਾਂਡੜਾ ਪਿੰਡ ਹੈ ਜਿਹੜਾ ਪਾਨੀਪਤ ਜ਼ਿਲ੍ਹੇ ਵਿੱਚ ਪੈਂਦਾ, ਕਿ ਇੱਥੇ ਉੱਥੇ ਇੱਕ ਸਟੇਡੀਅਮ ਬਣਾਉਂਗੇ। ਇਹ ਤੋਂ ਪਹਿਲਾਂ ਵੀ ਇੰਡੀਅਨ ਆਰਮੀ ਵੀ ਬਣਾ ਚੁੱਕੀ ਹੈ ਇਹਨਾਂ ਦੇ ਨਾਂ ਤੇ ਇੱਕ ਸਟੇਡੀਅਮ ਬਣਾ ਚੁੱਕੀ ਹੈ। ਕਿੱਥੇ ਬਣਾਇਆ ਉਹ ਸਟੇਡੀਅਮ? ਬਣਾਇਆ ਉਹ ਪੁਣੇ ਵਿੱਚ ਬਣਾਇਆ, ਤੇ ਦੂਜਾ ਹੁਣ ਨੀਰਜ ਭਾਜੀ ਦੇ ਨਾਂ ਤੇ ਜਿਹੜਾ ਸਟੇਡੀਅਮ ਆਉਣ ਜਾ ਰਿਹਾ ਹੈ, ਉਹ ਆਉਣ ਜਾ ਰਿਹਾ ਹੈ ਨੀਰਜ ਚੋਪੜਾ ਦਾ ਜਿਹੜਾ ਹੋਮ ਟਾਊਨ ਹੈ, ਖਾਂਡੜਾ ਪਿੰਡ ਹੈ, ਜ਼ਿਲ੍ਹਾ ਪਾਨੀਪਤ, ਸਟੇਟ ਹਰਿਆਣਾ, ਹੈ ਨਾ?
ਮੂੰਹ ਬੰਦ ਕਰੋ ਕੈਂਪੇਨ ਯਾਰ HDFC ਦਾ ਸੀਗਾ, ਇਦਾਂ ਯਾਦ ਹੀ ਕਰ ਲਓ। ਮੈਂ ਦੇਖਿਆ ਗੱਲਾਂ ਮਾਰ ਰਹੇ ਤੂੰ ਆਪ ਤੁਸੀਂ ਆਪਸ ਵਿੱਚ, ਮੂੰਹ ਬੰਦ ਕਰੋ ਤਾਂ ਮੂੰਹ ਬੰਦ ਕਰੋ ਕੈਂਪੇਨ HDFC ਦਾ ਸੀਗਾ। ਚਲੋ ਤਾਂ ਜੀ, ਕੇਰਲਾ ਨੇ ਹਰਾਤਾ ਵੈਸਟ ਬੰਗਾਲ ਨੂੰ ਟੂ ਲਿਫਟ ਦੇਅਰ 7th ਸੰਤੋਸ਼ ਟਰੋਫੀ ਟਾਈਟਲ। ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਫੁੱਟਬਾਲ ਦਾ ਟਾਈਟਲ ਹੈ ਸੰਤੋਸ਼ ਟਰੋਫੀ, ਤਾਂ ਕੇਰਲਾ ਨੇ ਹਰਾਇਆ ਹੈ ਵੈਸਟ ਬੰਗਾਲ ਨੂੰ ਤੇ ਆਪਣਾ ਰਿਕਾਰਡ 7th ਟਾਈਟਲ ਜਿੱਤ ਚੁੱਕੇ ਨੇ ਇਹ। ਤਾਂ ਆਹ ਵੇਖੋ, ਕੇਰਲਾ ਬੀਟ ਵੈਸਟ ਬੰਗਾਲ ਪੈਨਲਟੀ ਸ਼ੂਟ ਆਊਟ, ਹੋਇਆ ਕਿੱਥੇ ਇਹ ਇੰਪੋਰਟੈਂਟ, ਮੰਜੇਰੀ ਸਟੇਡੀਅਮ ਮਲਪੁਰਮ ਕੇਰਲਾ ਵਿੱਚ, ਠੀਕ ਹੈ, ਮੰਜੇਰੀ ਸਟੇਡੀਅਮ ਮਲਪੁਰਮ ਕੇਰਲਾ ਵਿੱਚ। ਤਾਂ ਇਹਦੇ ਪਲੇਅਰ ਆਫ ਦਾ ਟੂਰਨਾਮੈਂਟ ਰਹੇ ਜੀਜੋ ਜੋਸਫ ਤੇ ਟੌਪ ਸਕੋਰਰ ਵਿਦ 9 ਗੋਲਸ ਰਹੇ ਜੇਸਿਨ ਟੀਕੇ। ਠੀਕ ਹੈ ਜੀ, ਜ਼ਿਆਦਾ ਇੰਪੋਰਟੈਂਟ ਹੈ। ਤੇ ਸੰਤੋਸ਼ ਟਰੋਫੀ ਕਦੋਂ ਸ਼ੁਰੂ ਹੋਈ ਸੀ, ਆਈਡੀਆ ਕਿਸੇ ਨੂੰ? ਇਹ ਤਾਂ ਸਟੈਟਿਕ ਜੀਕੇ ਹੋ ਗਿਆ ਤੁਹਾਡਾ। ਸੰਤੋਸ਼ ਟਰੋਫੀ ਕਦੋਂ ਸ਼ੁਰੂ ਹੋਈ ਸੀਗੀ? ਸੰਤੋਸ਼ ਟਰੋਫੀ ਕਦੋਂ ਸ਼ੁਰੂ ਹੋਈ ਸੀ? ਤਾਂ ਧਿਆਨ ਰੱਖਣਾ, ਸੰਤੋਸ਼ ਟਰੋਫੀ ਸ਼ੁਰੂ ਹੋਈ ਸੀ 1941 ਵਿੱਚ, ਤੇ ਇੱਕ ਹੁੰਦਾ ਡਿਊਰੈਂਟ ਕੱਪ, ਇਹ ਵੀ ਫੁੱਟਬਾਲ ਦਾ ਹੀ ਹੁੰਦਾ, ਤੇ ਇਹ ਸ਼ੁਰੂ ਹੋਇਆ ਸੀ 1888 ਵਿੱਚ। ਗੱਲ ਧਿਆਨ ਰੱਖਿਓ ਦੋਨੋਂ, ਸੰਤੋਸ਼ ਟਰੋਫੀ 1941 ਤੇ ਡਿਊਰੈਂਟ ਕੱਪ ਹੈ ਇੱਕ, ਠੀਕ ਹੈ, ਇਹ 1888 ਵਿੱਚ ਹੋਇਆ ਸੀ। ਤੇ ਅੱਜ ਤੱਕ ਦਾ ਕਹਿੰਦੇ ਜੀ ਓਲਡੈਸਟ ਐਕਸਿਸਟਿੰਗ ਫੁੱਟਬਾਲ ਟੂਰਨਾਮੈਂਟ ਹੈ ਏਸ਼ੀਆ ਦਾ, ਏਸ਼ੀਆ ਦਾ ਓਲਡੈਸਟ ਹੈ, ਠੀਕ ਹੈ ਜੀ, ਏਸ਼ੀਆ ਦਾ ਓਲਡੈਸਟ ਹੋ ਜਾਂਦਾ ਹੈ। ਸੰਤੋਸ਼ ਨਹੀਂ, ਸੰਤੋਸ਼, ਸੰਤੋਸ਼ ਕਰ ਰਹੇ ਹੋ ਹੈ। ਚਲੋ ਤਾਂ ਤੁਹਾਨੂੰ ਮੈਂ ਜਿੱਦਾਂ ਦੱਸਿਆ ਸੀਗਾ, ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਸੀਗੇ ਜਿਹੜੇ ਕਰਨਾਟਕਾ ਵਿੱਚ ਹੋ ਰਹੇ ਸੀਗੇ, ਕਿੱਥੇ ਹੋ ਰਹੇ ਸੀਗੇ, ਜੈਨ ਯੂਨੀਵਰਸਿਟੀ ਵਿੱਚ ਹੋ ਰਹੇ ਸੀਗੇ, ਉਹ ਇਸ ਵਾਰ ਜਿੱਤ ਚੁੱਕੇ ਨੇ ਟਾਈਟਲ। ਪਿਛਲੀ ਵਾਰੀ ਕੀ ਹੋਇਆ ਸੀ, ਪਿਛਲੀ ਵਾਰੀ ਕੌਣ ਲੁੱਟ ਕੇ ਲੈ ਗਿਆ ਸੀ, ਮੇਲਾ ਲੁੱਟ ਕੇ ਲੈ ਗਏ ਸੀ, ਚੰਡੀਗੜ੍ਹ ਵਾਲੇ ਪੀਯੂ ਵਾਲੇ ਲੈ ਗਏ ਸੀ। ਦੂਜੇ ਨੰਬਰ ਤੇ ਸੀਗੀ ਸ਼ਾਇਦ ਸਵਿਤਰੀ ਬਾਈ ਫੂਲੇ ਯੂਨੀਵਰਸਿਟੀ ਸੀਗੀ, ਤੇ ਤੀਜੇ ਨੰਬਰ ਤੇ ਸੀਗੀ ਪੰਜਾਬੀ ਯੂਨੀਵਰਸਿਟੀ। ਇਸ ਵਾਰੀ ਜੈਨ ਯੂਨੀਵਰਸਿਟੀ ਜਿੱਥੇ ਹੋਈਆਂ ਨੇ ਇਹ ਗੇਮਸ, ਉਹੀ ਇਸ ਵਾਰੀ ਮੇਲਾ ਲੁੱਟ ਕੇ ਲੈ ਗਏ। ਤਾਂ ਜੀ ਬਹੁਤ ਬਹੁਤ ਵਧਾਈਆਂ ਜੈਨ ਵਾਲਿਆਂ ਨੂੰ। ਤਾਂ ਪਹਿਲਾ ਗੋਲਡ ਮੈਡਲ ਆਇਆ ਸੀਗਾ ਵੇਟ ਲਿਫਟਿੰਗ ਵਿੱਚ, ਆਇਆ ਸੀਗਾ 49 kg ਕੈਟੇਗਰੀ ਵਿੱਚ। ਕੁੜੀ ਦਾ ਨਾਮ ਸੀਗਾ ਕੋਮਲ ਕੋਹਾੜ ਸੀਗਾ, ਕੋਮਲ ਕੋਹਾੜ ਵੇਟ ਲਿਫਟਿੰਗ ਵਿੱਚ। ਕਿਹੜੀ ਯੂਨੀਵਰਸਿਟੀ ਸੀਗੀ, ਇਹ ਸੀਗੀ MDU ਰੋਹਤਕ ਤੋਂ, ਯਾਦ ਹੈ ਕੁਛ, MDU ਰੋਹਤਕ ਤੋਂ ਸੀਗੀ। ਹੁਣ ਤੁਹਾਡੇ ਕੋਲ ਦੇਖੋ ਸਵਾਲ ਬਹੁਤ ਜ਼ਿਆਦਾ ਆਣਗੇ, ਠੀਕ ਹੈ, ਤੁਹਾਡੇ ਕੋਲ ਸਵਾਲ ਬਹੁਤ ਜ਼ਿਆਦਾ ਆਣਗੇ, ਖੇਲੋ ਇੰਡੀਆ ਯੂਨੀਵਰਸਿਟੀ ਗੇਮ ਤੋਂ ਬਣਦੇ ਨੇ। ਤਾਂ ਜਿੰਨੇ ਕੁਝ ਮੈਨੂੰ ਸਮਝ ਆਏ ਸਵਾਲ, ਤਾਂ ਮੈਂ ਤੁਹਾਨੂੰ ਇਹ ਕਰਤੇ, ਤਾਂ ਇਹ ਰਹੇ ਤੁਹਾਡੇ ਲਈ। ਤਾਂ ਟੌਪ ਕਿਹੜੀ ਰਹੀ ਯੂਨੀਵਰਸਿਟੀ? ਟੌਪ ਤੇ ਰਹੀ ਜੈਨ ਯੂਨੀਵਰਸਿਟੀ, 32 ਮੈਡਲ ਆਏ, ਸਭ ਤੋਂ ਜ਼ਿਆਦਾ 20 ਗੋਲਡ ਆਏ ਨੇ ਇਹਨਾਂ ਕੋਲ। ਦੂਜੇ ਨੰਬਰ ਤੇ ਰਹੀ ਲਵਲੀ ਪ੍ਰੋਫੈਸਰ ਯੂਨੀਵਰਸਿਟੀ, ਟੋਟਲ ਸਭ ਤੋਂ ਜ਼ਿਆਦਾ ਮੋਸਟ ਮੈਡਲ ਤੁਹਾਡੇ ਕੋਲ ਪੁੱਛਿਆ ਜਾਵੇ, ਜੇ ਸਭ ਤੋਂ ਜ਼ਿਆਦਾ ਮੈਡਲ ਕਿਹਦੇ ਕੋਲ ਆਏ ਨੇ, ਸਭ ਤੋਂ ਜ਼ਿਆਦਾ ਗੋਲਡ ਮੈਡਲ ਓਬਵੀਅਸਲੀ ਗੱਲ ਹੈ ਜੈਨ ਯੂਨੀਵਰਸਿਟੀ ਕੋਲ ਨੇ, ਤਾਂ ਹੀ ਫਸਟ ਆਏ ਨੇ। ਤੇ ਸਭ ਤੋਂ ਜ਼ਿਆਦਾ ਮੈਡਲ ਕਿਹਦੇ ਕੋਲ ਆਏ ਨੇ, 51 ਸਭ ਤੋਂ ਜ਼ਿਆਦਾ ਆਏ ਨੇ LPU ਕੋਲ। ਤੇ ਇਸ ਵਾਰੀ ਜਿਹੜੀ ਪੰਜਾਬ ਯੂਨੀਵਰਸਿਟੀ, ਉਹ ਤੀਜੇ ਨੰਬਰ ਤੇ ਰਹਿ ਗਈ, 15 ਗੋਲਡ ਮੈਡਲ ਆਏ ਨੇ ਤੇ ਟੋਟਲ ਨੇ 48। ਸਭ ਤੋਂ ਜ਼ਿਆਦਾ ਸਕਸੈਸਫੁਲ ਜਿਹੜਾ ਇੱਥੇ ਸਭ ਤੋਂ ਜ਼ਿਆਦਾ ਮੈਡਲ ਮੋਡਲ ਮਿਲੇ, ਉਹ ਕੌਣ ਰਿਹਾ? ਮੇਲ ਇੱਕ ਰਿਹਾ, ਮੇਲ ਵਿੱਚ ਰਿਹਾ ਸ਼ਿਵਾ ਸ਼੍ਰੀਧਰ, ਸਵਿਮਿੰਗ ਵਿੱਚ ਮਿਲਿਆ ਤੇ ਜੈਨ ਯੂਨੀਵਰਸਿਟੀ ਤੋਂ ਹੀ ਬਿਲੋਂਗ ਕਰਦਾ ਸੀ ਇਹ। ਤੇ ਫੀਮੇਲ ਦੀ ਗੱਲ ਕਰੀਏ ਤੇ ਇਹ ਮਿਲਿਆ ਜੀ ਸ਼ਰੂੰਗੀ ਬਾਂਡੇਕਰ ਨੂੰ, ਸਵਿਮਿੰਗ ਵਿੱਚ ਹੀ, ਇਹ ਵੀ ਜੈਨ ਯੂਨੀਵਰਸਿਟੀ ਤੋਂ ਸੀ। ਤਾਂ ਇਹਦੇ ਵਿੱਚੋਂ ਜਿੰਨੇ ਸਵਾਲ ਬਣ ਸਕਦੇ ਸੀ ਮੈਂ ਬਣਾ ਤੇ, ਬਾਕੀ ਹੋਈ ਕਿੱਥੇ ਇਹ, ਇਹ ਜੈਨ ਯੂਨੀਵਰਸਿਟੀ ਵਿੱਚ ਹੋਇਆ ਸੀ, ਇਹ ਜੈਨ ਯੂਨੀਵਰਸਿਟੀ ਵਿੱਚ ਹੋਇਆ ਸੀ, ਕਿੱਥੇ, ਕਰਨਾਟਕਾ ਵਿੱਚ ਆਏ ਇਹ ਯੂਨੀਵਰਸਿਟੀ। ਤੇ ਆਪਣਾ ਇਹਦਾ ਮੈਸਕੋਟ ਦੱਸ ਦਿਓ ਮੈਨੂੰ ਕੋਈ, ਕੌਣ ਸੀ ਯਾਰ ਮੈਸਕੋਟ ਦੱਸ ਦਿਓ, ਹੋਰ ਤਾਂ ਸਵਾਲ ਕੋਈ ਬਣਦਾ ਨਹੀਂ। ਮੈਸਕੋਟ ਕੌਣ ਸੀ ਇਹਦਾ, ਖੇਲੋ ਇੰਡੀਆ ਯੂਨੀਵਰਸਿਟੀ ਗੇਮ ਸੀਗੇ ਜਿਹੜੇ ਇਸ ਸਾਲ ਮੈਸਕੋਟ ਕੌਣ ਸੀ, ਕਹਿ ਲਓ ਇੱਕ ਤਰ੍ਹਾਂ ਨਾਲ ਤੁਸੀਂ ਵੀ, ਬ੍ਰਾਂਡ ਅੰਬੈਸਡਰ ਕੌਣ ਸੀ, ਮੈਸਕੋਟ ਕੌਣ ਸੀਗਾ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਦਾ? ਯਾਰ ਬਹੁਤ ਢਿੱਲੇ ਹੋ। ਤਾਂ ਜੀ ਹਾਥੀ ਸੀਗਾ ਇੱਕ, ਹਾਥੀ, ਹਾਥੀ ਕੌਣ ਸੀਗਾ, ਹਾਥੀ ਦਾ ਨਾਮ ਸੀ ਵੀਰਾ, ਠੀਕ ਹੈ। ਇੱਕ ਐਲੀਫੈਂਟ ਸੀ ਤੇ ਐਲੀਫੈਂਟ ਦਾ ਨਾਮ ਸੀਗਾ ਵੀਰਾ, ਵੀਰਾ ਕਰਕੇ ਐਲੀਫੈਂਟ ਸੀਗਾ ਇੱਕ, ਉਹ ਇਹਦਾ ਬ੍ਰਾਂਡ ਅੰਬੈਸਡਰ ਸੀਗਾ, ਬ੍ਰਾਂਡ ਅੰਬੈਸਡਰ ਸੀਗਾ। ਗੱਲਾਂ ਸਾਰੀਆਂ ਧਿਆਨ ਰੱਖੋ, ਇਹ ਤੋਂ ਇਲਾਵਾ ਇਹਦੇ ਵਿੱਚ ਪੇਪਰ 'ਚ ਕੋਈ ਸਵਾਲ ਬਣਨ ਦੀ ਉਮੀਦ ਨਹੀਂ ਹੈ। LP ਯੂਨੀਵਰਸਿਟੀ ਤੋਂ ਮੈਂ ਵੀ ਕਰ ਰਿਹਾ, ਅੱਛਾ ਬਹੁਤ ਵਧੀਆ ਵੀਰੇ। ਆਹ ਦੇਖੋ ਫਿਰ ਤੁਹਾਡੀ ਯੂਨੀਵਰਸਿਟੀ ਸੈਕਿੰਡ ਆਈ ਹੈ, ਪਾਰਟੀ ਪੂਰਟੀ ਲੈ ਲਓ ਯਾਰ, ਯਾਰ ਹਵੇਲੀਆ ਤੋਂ ਆਪਣੇ, ਹੈ ਨਾ। ਚਲੋ ਤਾਂ ਜੀ ਇਹ ਹੋ ਚੁੱਕਾ ਸਾਡਾ ਹੁਣ ਕਵਰ ਖਤਮ, ਮਤਲਬ ਕਲਾਸ ਹੋ ਚੁੱਕੀ ਹੈ ਖਤਮ। ਕੋਆਪਰੇਟਿਵ ਬੈਂਕ ਦੇ ਬੈਚ ਬਾਰੇ ਗੱਲ ਕਰਨੀ ਹੈ, ਤਾਂ ਜੀ ਇਹ ਸ਼ੁਰੂ ਹੋਣ ਜਾ ਰਿਹਾ ਬੈਚ 17 ਮਈ ਤੋਂ।
ਤੇ ਕਈ ਬੱਚੇ ਮੇਰੇ ਤੋਂ ਪੁੱਛਦੇ ਨੇ ਕਹਿੰਦੇ ਵੀ ਸਰ ਕਿਉਂ ਇਹਦੇ ਵਿੱਚ ਅਲੱਗ ਕੀ ਹੋਊਗਾ। ਇੱਕ ਤਾਂ ਦੇਖੋ ਬੇਸਿਕ ਤੋਂ ਸਾਰੇ ਕਨਸੈਪਟ ਕਵਰ ਹੋਣਗੇ ਤੁਹਾਡੇ, ਤੇ ਪ੍ਰੀਵੀਅਸ ਈਅਰ ਪੇਪਰ ਉੱਤੇ ਡਿਜ਼ਾਈਨਡ ਹੈ ਜਿਹੜੇ ਕਲਾਸਿਸ ਹੋਣਗੇ ਨਾ, ਪ੍ਰੀਵੀਅਸ ਈਅਰ ਪੇਪਰ ਉੱਤੇ ਡਿਜ਼ਾਈਨ ਹੋਊਗੀ, ਪੀਡੀਐਫ ਓਬਵੀਅਸਲੀ ਮਿਲੂਗੀ। ਤੇ ਫਾਇਦਾ ਇਹਦਾ ਬੈਸਟ ਚੀਜ਼ ਤਾਂ ਇਹੀ ਹੈ, ਵਨ ਔਨ ਵਨ ਇੰਟਰੈਕਸ਼ਨ ਹੁੰਦੀ ਹੈ। ਹੁਣ ਤੁਸੀਂ ਜਿੱਦਾਂ ਯੂਟਿਊਬ ਤੇ ਤੁਸੀਂ ਆਪ ਹੀ ਦੇਖਿਆ ਆਪਸ 'ਚ ਕਿੰਨੀਆਂ ਗੱਲਾਂ ਕਰਨ ਲੱਗੇ, ਕੋਈ ਕਿਸੇ ਨੂੰ ਮੂੰਹ ਬੰਦ ਕਰਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਮਕੌਲ ਕਰਨ ਲੱਗਿਆ ਹੋਇਆ, ਬਸ ਉੱਥੇ ਥੋੜਾ ਜਿਹਾ ਫਾਇਦਾ ਇਹ ਹੋ ਜਾਂਦਾ ਵੀ ਤੁਸੀਂ ਇਹੋ ਜਿਹੀ ਗੱਲਾਂ ਨਹੀਂ ਕਰਦੇ। ਤੇ ਪ੍ਰਾਈਸ ਦੀ ਗੱਲ ਕਰਾਂ ਤਾਂ ਜੀ ਪੂਰੀ ਮਾਰਕੀਟ ਵਿੱਚ ਹੀ ਸਭ ਤੋਂ ਘੱਟ ਹੈ ਇਹ, ਆਨਲਾਈਨ ਤੇ ਆਫਲਾਈਨ ਮਿਲਾ ਕੇ ਸਭ ਤੋਂ ਘੱਟ ਪ੍ਰਾਈਸ ਹੈ ਪੀਐਸਪੀ ਸਿਰ ਕਲਰਕ ਦੇ ਬੈਚ ਦਾ, ਕੋਈ ਵੀ ਦੇਖ ਲਓ ਤੁਸੀਂ, ਕਿਤੇ ਵੀ ਦੇਖ ਲਓ। ਤੇ ਓਬਵੀਅਸਲੀ ਗੱਲ ਹੈ ਅੱਡਾ 24/7 ਦਾ ਨਾਮ ਹੈ, ਤੁਹਾਨੂੰ ਪਤਾ ਹੀ ਹੈ। ਤਾਂ ਡਿਸਕਾਊਂਟ ਲਈ ਕੋਡ ਤੁਹਾਨੂੰ ਮੈਂ ਦੱਸ ਦਿੰਦਾ, Y38 ਲਾ ਕੇ ਤੁਹਾਨੂੰ ਪੈ ਜਾਂਦਾ 1609 ਰੁਪਏ ਦਾ, ਤਾਂ ਛੇਤੀ ਐਨਰੋਲ ਕਰਾ ਸਕਦੇ ਹੋ। ਤੇ ਬਾਕੀ ਜਿਹਨੇ ਨਹੀਂ ਕਰਾਉਣਾ, ਇਹ ਸੂਰਮਾ ਬੈਚ ਹੈ, ਇਹ ਸ਼ੁਰੂ ਹੋਣ ਜਾ ਰਿਹਾ ਹੈ 7 ਮਈ ਤੋਂ, ਮਤਲਬ ਕਿ ਅੱਜ 5 ਤਰੀਕ ਹੋ ਗਈ, 6-7 ਸ਼ਨੀਵਾਰ ਤੋਂ ਇਹ ਸੈਟਰਡੇ ਤੋਂ ਇਹ ਬੈਚ ਸ਼ੁਰੂ ਹੋਣ ਜਾ ਰਿਹਾ ਹੈ। ਇਹਦੇ ਵਿੱਚ ਤੁਹਾਡੇ ਡਿਟੇਲ ਵਿੱਚ ਤੁਹਾਡੇ ਕਰੰਟ ਅਫੇਅਰ ਹੋਣਗੇ, ਅਕਟੂਬਰ ਤੱਕ ਦੇ 6 ਮਹੀਨੇ ਦੇ ਕਰੰਟ ਅਫੇਅਰ ਹੁਣ ਸ਼ੁਰੂ ਹੋ ਕੇ 7 ਮਈ ਤੋਂ। ਤੇ ਇਹ ਰਿਵੀਜ਼ਨ ਬੈਚ ਨਹੀਂ ਹੈ, ਇਹ ਇੱਕ ਰੈਗੂਲਰ ਬੈਚ ਹੈ, ਇਹ ਮਹੀਨੇ ਵਿੱਚ 4 ਤੋਂ 6 ਕਲਾਸਾਂ ਹੋਣਗੀਆਂ। ਤੇ ਤੁਹਾਡਾ ਜਿੰਨਾ ਵੀ ਕਰੰਟ ਅਫੇਅਰ ਤੁਸੀਂ ਕੀਤਾ, ਇੱਕ ਤਾਂ ਰਿਵਾਈਜ਼ ਹੋ ਜਾਊਗਾ, ਤੇ ਜਿਹੜਾ ਕੋਈ 8 ਵਜੇ ਕਲਾਸ ਨਹੀਂ ਲਾ ਸਕਿਆ ਉਹਦੀ ਅਲੱਗ ਤੋਂ ਇਹਦੇ ਵਿੱਚ ਰਿਵੀਜ਼ਨ ਹੋ ਜਾਊਗੀ। ਤਾਂ ਜਿਹਨੇ ਆਪਣਾ ਕਰੰਟ ਅਫੇਅਰ ਇੱਕ ਇਹੋ ਜਿਹਾ ਪਾਰਟ ਬਣਾਉਣਾ ਵੀ ਯਾਰ ਕੋਈ ਟੈਨਸ਼ਨ ਨਾ ਹੋਵੇ, ਵੀ ਪੇਪਰ ਦੇ ਵੇਲੇ ਵੀ ਐ ਨਾ ਹੋਵੇ ਯਾਰ ਕਰੰਟ ਅਫੇਅਰ ਪੜ੍ਹਨਾ ਹੈ, ਬਹੁਤ ਸਾਰੇ ਇਕੱਠੇ ਹੋ ਗਏ, ਹਿਸਟਰੀ ਪੋਲੀਟੀ ਮੈਥ ਵੀ ਕਰਨੀ ਹੈ, ਤਾਂ ਉਹਦੇ ਲਈ ਇਹ ਬੈਚ ਮਸਟ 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 ਬਾਏ ਹੈ। ਤਾਂ ਡਿਸਕਾਊਂਟ ਲਈ ਕੋਡ ਇਹ ਧਿਆਨ ਰੱਖਣਾ ਕਿ ਤੁਸੀਂ Y38 Y383। ਇੱਕ ਵਾਰ ਤੁਹਾਨੂੰ ਮੈਂ ਦਿਖਾ ਦੇਣਾ ਵੀ ਤੁਸੀਂ ਬਾਏ ਕਿੱਦਾਂ ਕਰਨਾ ਹੈ। ਤਾਂ ਬਾਏ ਕਰਨ ਲਈ ਇੱਕ ਤਾਂ ਉਹੀ ਗੱਲ, ਤੁਹਾਡਾ ਆਪਣਾ ਜਿਹੜਾ ਫੇਵਰੇਟ ਹੈ ਜਿਹੜਾ ਗੂਗਲ ਕਰੋਮ ਸਫਾਰੀਆਂ ਜੋ ਵੀ ਤੁਸੀਂ ਓਪਨ ਕਰੋਗੇ ਉੱਥੇ adda247.com ਓਪਨ ਕਰੋ, adda247.com ਓਪਨ ਕਰੋ। ਤੇ ਉੱਥੇ ਜਾ ਕੇ ਜੇ ਬੈਂਕ ਦਾ ਲੈਣਾ ਬੈਚ ਨਾ, ਬੈਂਕ ਤੁਸੀਂ ਮਤਲਬ ਕੋਆਪਰੇਟਿਵ ਬੈਂਕ ਦੀ ਤਿਆਰੀ ਕਰ ਰਹੇ ਹੋ ਤਾਂ ਇੱਧਰ ਲਿਖ ਦਿਓ ਪੰਜਾਬ ਬੈਂਕ, ਠੀਕ ਹੈ, ਇਹ ਲਿਖਤਾ ਮੈਂ ਪੰਜਾਬ ਬੈਂਕ। ਤੇ ਆਹ ਵੇਖੋ ਇਹ ਓਪਨ ਹੋ ਗਿਆ, ਤੇ ਇੱਥੇ ਪੰਜਵੇਂ ਵਾਲਾ ਇਹ PNB ਹੈ, PNB ਦੇ ਨਾਲ ਵੜ ਜਿਓ, ਇਹ ਕਿਤਾਬਾਂ ਨੇ, ਇਹ ਹੈ ਪੰਜਵੇਂ ਵਾਲਾ, ਇਹਦੇ ਉੱਤੇ ਕਲਿੱਕ ਕੀਤਾ। ਤੇ ਇੱਧਰ ਜਿੱਦਾਂ ਮੈਂ ਦੱਸਿਆ ਤੁਹਾਨੂੰ, ਵੈਸੇ ਮਹਿੰਗਾ ਹੁੰਦਾ, ਵਿਊ ਆਫਰ ਤੇ ਜਾਓਗੇ, ਤੇ ਕੋਡ ਜਿਹੜਾ ਮੈਂ ਦੱਸਿਆ ਤੁਹਾਨੂੰ ਕਿਹੜਾ ਕੋਡ ਦੱਸਿਆ, Y38 Y383 ਲਾਓਗੇ ਤੇ ਇਹ ਪੈ ਗਿਆ ਤੁਹਾਨੂੰ ਸਿਰਫ 1609 ਰੁਪਏ ਦਾ। adda247 ਦੀ ਐਪ ਤੋਂ ਬਾਏ ਕਰੋਗੇ ਤਾਂ 1500-1550 ਦਾ ਕੁਝ ਪੈ ਜਾਂਦਾ, ਠੀਕ ਹੈ। ਤੇ ਬਾਕੀ ਜੇ ਸੂਰਮਾ ਬੈਚ ਦੀ ਗੱਲ ਕਰਦਾ, ਤੁਸੀਂ ਕਹਿੰਦੇ ਹੋ ਸਰ ਮੈਨੂੰ ਨਹੀਂ ਪਤਾ ਦੂਜੇ ਟੀਚਰ ਕੀ ਕਰਨਗੇ, ਤਾਂ ਕਰੰਟ ਅਫੇਅਰ ਦੀ ਜ਼ਿੰਮੇਵਾਰੀ ਮੇਰੀ ਹੈ। SRRMS ਸੂਰਮਾ ਸਰਚ ਕਰਕੇ ਐਂਟਰ ਦੱਬਣਾ ਤੁਸੀਂ, ਤੇ ਆਹ ਜਿਹੜਾ ਪਰਪਲ ਵਾਲਾ ਇੱਧਰ ਆਓਗੇ, ਤੇ ਉਹੀ ਬੇਸਿਕ ਜਿਹੜੇ ਸਟੈਪ ਦੱਸੇ ਮੈਂ, ਇੱਧਰ ਆਓਗੇ ਵਿਊ ਆਫਰਸ ਤੇ ਆਓਗੇ, ਤੇ ਇੱਧਰ ਐਂਟਰ ਕੂਪਨ ਕੋਡ ਭਰੋਗੇ Y38 Y383, ਤੇ ਇਹ ਹੋ ਗਿਆ ਤੁਹਾਡਾ 689 ਦਾ। ਐਪ ਤੋਂ ਲਓਗੇ ਤਾਂ ਐਪ ਤੋਂ ਪੈਂਦਾ 659 ਦਾ, ਐਪ ਤੋਂ ਕਿੰਨੇ ਦਾ ਪੈਂਦਾ ਹੈ, ਐਪ ਤੋਂ ਪੈਂਦਾ 659 ਦਾ। ਤੇ ਅੱਜ 10 AM ਅਸੀਂ ਕਰੂੰਗੇ ਡੇਟਸ ਐਂਡ ਥੀਮਸ April 2022 ਦੀਆਂ। ਜੇ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਰਿਵੀਜ਼ਨ ਬੈਚ ਹੈ, ਜਿਹੜਾ ਰਿਵੀਜ਼ਨ ਬੈਚ ਤਾਂ ਚਲੋ ਚੱਲ ਹੀ ਰਿਹਾ, ਉਹਦੇ ਵਿੱਚ ਸ਼ੁਰੂ ਹੋ ਜਾਊਗੀ 1-2 ਦਿਨ ਤੋਂ ਕਲਾਸਾਂ, ਜੇ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਰਿਵੀਜ਼ਨ ਕਲਾਸਿਸ ਨੇ ਜਿਹੜੀ 10 ਵਜੇ ਆਪਾਂ ਕਰਦੇ ਸੀ PPSC ਕਰੰਟ ਅਫੇਅਰ ਦੀ, ਦੁਬਾਰਾ ਤੋਂ ਸ਼ੁਰੂ ਹੋਣ, ਤਾਂ ਇੱਕ ਵਾਰ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖ ਦਿਓ, ਤਾਂ ਜੋ ਅਸੀਂ ਕੰਪਨੀ ਵਾਲਿਆਂ ਨੂੰ ਦਿਖਾ ਸਕੀਏ, ਠੀਕ ਹੈ ਜੀ। ਬਾਕੀ ਜੀ ਸਤਿ ਸ਼੍ਰੀ ਅਕਾਲ, ਆਲ ਦਾ ਬੈਸਟ, ਪੜ੍ਹਦੇ ਰਹੋ, ਜਿਉਂਦੇ ਵਸਦੇ ਰਹੋ, ਸਾਥੋਂ ਪੜ੍ਹੋ ਕਿਸੇ ਹੋਰ।